हैलो ग्लोबल पंजाब प्रोग्राम के दानिशवंद दर्शकों का इस प्रोग्राम में परमिंदर सिंह टिवाणा वालों स्वागत है। सत श्री अकाल, सलाम, नमस्कार, आदाब, अर्ज है। ग्लोबल पंजाब टैलीविजन अमेरिका चैनल, पंजाबी टीवी कैनेडा ते इंडिया दे विच इस वक्त एयरटेल डिश ते चैनल नंबर 565 के जरिए आप जी साडे नाल जुड़े हो। भारतीय समय मुताबक मंगलवार तो शनिवार रोजाना सवेरे 7 बजे तो लैके 8 बजे तक आप वख-वख मुद्दयां ते गलबात करते हैं। जिस दौरान ज़्यादातर जनता जनार्दन के विचार उन्होंने जहनीयत के मुतलक सवाल जड़े ने किए जाते हैं। सो इस मुतलक अज का जिहड़ा विषय है, जिस तरह वीकेंड तो ही तकरीबन हफ्ते की समाप्ति तो पंजाब दे विच सियासी तौर पर जिहड़ियां चर्चावां ने वो आम आदमी पार्टी दे नाल जुड़िया हुई ने, क्योंकि रवायती पार्टियां अकाली दल, कांग्रेस, बीजेपी दीआं गतिविधियां दे विच जनता नूं कोई बहुता खास करके पंजाबियों नूं बहुती दिलचस्पी नहीं हुंदी। जिन्नी दिलचस्पी इस दी बनिस्बत इस दे मुकाबलतन आम आदमी पार्टी दी किसे सरगर्मी दे संबंधी हुंदी है। इस दौरान सुखपाल सिंह खहरा ने जिस तरह आम आदमी पार्टी दी मुढ़ली मैंबरशिप तो अस्तीफा दे दिता है, क्योंकि पिछले कई दिनों तो भगवंत मान की तरफों उन्होंने मिहणे मारे जा रहे सन कि पहलां पार्टी तो अस्तीफा दिओ जां अपनी इलैक्शन लड़ो प्लस तो द्वारा विधायकी तो अस्तीफा दे के। सो इस संबंधी सुखपाल खहरा ने अस्तीफा दे दिता है। अज 8 तरीक नूं उन्होंने अपनी नवी पार्टी का ऐलान करना, जिसका नाम पंजाबी एकता पार्टी हो सकता है। पार्टी फुट पई है हुण, पार्टी का नाम पंजाबी एकता पार्टी होएगा। सो इस दौरान की ये खहरा की नवी शुरू की पार्टी सफल होगी? तो दूसरा, भगवंत मान जिस तरह टकसालियों को गए ने, कदे भगवंत मान जदों छोटे पर ने सुखपाल सिंह खहरा नूं लिआंदा सी तां भगवंत मान ने अपनी फेसबुक ते सोशल साइट्स ते लिखिआ सी कि कई लफाफे झाड़ू च फसण नूं तैयार ने, पर हुण लफाफे ने झाड़ू वालिआं दी खास करके भगवंत मान होरां दी अजिही हवा कढ़ी जिहड़े दूसरियां पार्टियां दे लीडरां नूं आउण तों रोकदे सी, ते हुण भगवंत मान होरी अपने झाड़ू नूं इकजुट रखण दे वास्ते माझे दे टकसाली आगूआं दीआं देहलीआं ते द्वार ते गए ने। रणजीत सिंह ब्रह्मपुरा दे नाल उन्होंने मुलाकात की, नाल उन्हों का बेटा भी है। सो खडूर साहब की चोण जिहड़ी कि रमनजीत सिक्की ने बेअदबी के रोस वजो अस्तीफा दिता सी, गुरु ग्रंथ साहब की बेअदबी के रोस वजो, वो सीट ते जिहड़ा अकाली दल का उम्मीदवार चोण जित्तिया सी, चोण जित्तण तो बाद उस बेअदबी वाली खाली हुई सीट ते जित्तण तो बाद ब्रह्मपुरा परिवार ने भंगड़े पाए सी। बेअदबी लई जिम्मेवार उस अकाली आगू दे घर ही हुण भगवंत मान ये सद्दा लैके गए हैं कि तुसी साड़ी पार्टी शामिल होवो। हुण लफाफे का इन्ना प्रैशर है कि पता नहीं कित्थे कित्थे है जिहड़ा टकसालियां कोल, अकालियां कोल कित्थे कित्थे भगवंत मान गए हैं। दूसरा, भगवंत मान अजे भी चुनौती दे रहे हैं कि सुखपाल सिंह खहरा विधायकी तो अस्तीफा देवे फिर चोण लड़े। सवाल उठता कि भगवंत मान जिहड़े खुद पंजाब के कन्वीनर वजों अस्तीफा दे चुके ने, अस्तीफा देने तो बाद वो कदे छोटे पर नूं पार्टी शामिल करन दे लई चंडीगढ़ च मीटिंग करदे ने, कदे टकसालियां नूं कहिंदे ने साडी पार्टी च आओ। जे भगवंत मान अस्तीफा देने तो बाद बतौर कन्वीनर पंजाब दी कन्वीनरशिप कर सकदे ने, ते फिर सुखपाल खहरा बिना अस्तीफा दित्तिआं भाई अपनी पार्टी क्यों नहीं बना सकता? भगवंत मान भी तां काम कर ही रहे ने, अस्तीफा भी दे दित्ता ते लाणेदारी भी करदे ने। कि इस दौरान ये नवीं पार्टी पंजाब दे विच कुछ कर सकेगी, जां आम आदमी पार्टी दे केजरीवाल धड़े नूं जिस तरह पहलां फूलका साहब अस्तीफा दे गए ने, हुण खहरा दे गए ने, कि इस दे नाल डेंट पिया ते उधर अकाली दल नूं जां कांग्रेस नूं इस दा की फायदा ते नुकसान होवेगा? इस संबंधी तुहाडे सवालां दा स्वागत। तुसीं ऑनर हो सर, वेलकम जी। हैलो जी, सत श्री अकाल, जी सऊदी अरब तो की कहना चाहुंदे हो जी? जिस तरह आम आदमी पार्टी च सारा कुछ हो रहा, खहरा नवीं पार्टी बनाउण जा रहे ने, की कामयाब होणगे? हेलो, हाँ जी कामयाब तो देखो जी, हाँ जी कामयाब हो सकते हैं जी, इन्हों की बड़ी मतलब कि जो थोड़ा जहां ध्यान दे नाल जल्दी पार्टी का दूसरा करके ते अपना ऐलान करन ते हो सकते है जी कामयाब है, क्योंकि इन्हों का जो आम आदमी पार्टी वाले इन्हों का तो दिहाड़ीदार वांगू कोई अपना कोई एक बयान बंदा कोई दे जाता दूसरा कोई दे जाता, इन्हों का पता नहीं लगता है, अपना अपने सारे बयान देंदे रहिंदे, कोई रल के तो इन्हें बयान ही नहीं करे दिता है, एक दिन कोई कुछ कर देता दूसरे दिन कुछ बोल देता है जी, इस करके इन्हों का तो कोई दूसरा है ही नहीं सकता, तो खेरा साहब कामयाब हो सकते थोड़े स्टैंडर्ड बंद है, और पंजाब में चाहिए भी बंदा उही है जो मतलब कि ईमानदारी और चाई नाल काम करे तो कामयाब हो सकते है जी, क्योंकि बंदे तो लीडर इन्हों को वधिया है, उन्होंने कोई मतलब कि चंगा जो गढ़ सा लीडर है नहीं गा, सिर्फ वो तो एवं एक मतलब कि अपना जो ना
ਉਹ ਟਾਈਮ ਜਿਹਾ ਪਾਸ ਕਰਨ ਵਾਲੇ ਲੀਡਰ ਆ, ਯਾਨੀ ਕੋਈ ਸਟੈਂਡ ਵਾਲਾ ਲੀਡਰ ਹੈ ਨੀਗਾ। थैंक यू कामयाब हो सकते हैं। थैंक यू। देखो कांग्रेस पार्टी दे विच भी जे देखा जाए कैप्टन अमरिंदर सिंह अजे भी 85% विधानसभा हलकों उन्होंने पैर तक नहीं धरिया, 22 महीने हो गए ने कैप्टन साहब की वजारत नूं। अगर वो 85% पंजाब च ही नहीं गए, विधानसभा हलकों च नहीं गए, सिर्फ 15% 2 साल च गए ने कैप्टन साहब। थोड़ा सरगर्मियाँ उन्होंने सुस्त ने, कुछ बीमारियाँ, कुछ अपनी मशरूफियत, कुछ उम्र का तकाजा, कई सारे कारण करके कैप्टन साहब के पहला वर्गी कप्तानी नहीं है, मनना पवेगा। कांग्रेस पार्टी को फंडा की घाट है। सो उस दौरान कांग्रेस का भी सब अच्छा नहीं है। कांग्रेस के भी जरा कुछ MLA का धड़ा नवजोत सिंह सिद्धू कैप्टन तो नाराज चल रहे हैं अंदरों अंदरी, तो लोगों के उन्नी दिलचस्पी नहीं है। बहुत सारे काम अकालिया के कहते अज भी होंगे ने, अकाली भी अपने ही बेअदबी के मामले उभर रहे हैं, तो अजे भी जिहड़ा तीसरा बदल है वह भावें दिल्ली वाला धड़ा जां केजरीवाल का धड़ा जां खैरे वाला धड़ा है, उन्होंने अजे भी मैदान खाली है। सो इस करके नवी पार्टी के आगाज से शायद ये भी कुछ ना कुछ कर सकन। तुसी आ रहे हो सर? हैलो, आ तुसी आ रहे हो सर? हाँ, सत श्री अकाल सुहाणा साहब। सत श्री अकाल जी। हाँ जी, गल है जी, जेडे खैरा साहब तो बंदा ठीक ने, बाकी इतने बकौलर बोलन दे बैंस भरा दोवे ने, बहुत इमानदार बंदे ने, पर नवी पार्टी बनानी बड़ी औखी है। जो टकसाली तो नाल टकसालियां तो आप जानते हो किन्ने को वखरे ने, यह कोई फरिश्ते तो है नहीं जो उत्तों उतर आए हैं। यह भी पंजाब के ने, इन्हों ने पंजाब च लुटिया मारिया खाधा, सारा पंजाब लोग जानते हैं। चंगा मुद्दे ठाउंदा के खैरा साहब दा इह गल हैगा वी मुद्दे ठाउंदा है, विरोधी धिर ओना चिर काम नहीं हुंदा जिन्ना चिर विरोधी धिर दा नेता तगड़ा ना होवे। ते इह विरोधी धिर दे विच आ के चल आपदी पार्टी बनाउंदा ने को बोलेगा ते हैगा, बाकी तां बोलदे कोई नहीं कि उन्होंने काम के। आम आदमी पार्टी तां बिलकुल बाकी तीला तीले वाली गल ही हो गई, ते बाकी उह वड्डियां पार्टियां ने उन्होंने अगे इन्हां नूं आउण नहीं देना, रल के इन्हों अगे मुश्किल बिलकुल भी अगे नहीं आ देना। तगड़ी पार्टी तो अगे भी इन्होंने रोल दिता, हुण भी रोल दिता। केजरीवाल का ना चल गया, बहुत चलिया, पर केजरीवाल ने गंदा कर दिता भगवंत मान सारिया ने, जरा डॉक्टर बलवीर सिंह जे कॉन्फिडेंस बड़ा ओवर रखते ने, इन्हों ने माड़ा जा कोई बहुत मिल जाए ना बिना सरकार तो वे भुड़क पेंदे बिना गल तो। थैंक यू जी, मेहरबानी साहब बलदेव सिंह मलोटाले हो। अगले कॉलर का स्वागत है जी, तुसी ऑनर हो जी। हेलो, सत श्री अकाल जी, टांडी मानका बोलदा जी। टांडी जी की कहना चाहते हो, किवें रहेगा खैरे की जिहड़ा नवा खेमा? देखो जी, ये खैरा साहब दा विच मैं कहना ठराओ नहीं, इहदे विच जिदा अटकदे नहीं, जिदा कांग्रेस दे विच भी नहीं अटके। जे तां इह अटक जाण तां फिर वधिया, पहला इहनां दा बड़ा जिदा ना पंजाब दे लोकां दी हवा हुंदी आ, जिदा जदों बरगाड़ी मोर्चा लगा ना उदों किथे ऐलान कर दिंदे, उदों इह इहनां नूं सिगा वी केजरीवाल नाल मेरी ਬਈ ਸੁਲਾਹ ਹੋ ਜਾਊਗੀ, ਮੀਟਿੰਗਾਂ ਚੱਲੀਆਂ ਜਾਂ ਬੰਦੇ ਇੱਧਰ ਉੱਧਰ ਹੋ ਗਏ ਜਾਂ ਪ੍ਰਵਾਸੀਆਂ ਨੇ ਵੀ ਜ਼ੋਰ ਦਿੱਤਾ ਵੀ ਚਲੋ ਇੱਕ ਹੋ ਜਾਓ, ਤੇ ਇਹ ਇਹ ਉੱਥੇ ਕ ਆਣ ਕੇ ਨਾ ਇਹ ਥੋੜਾ ਜਿਹਾ ਅਟ ਗਏ। ਹੁਣ ਇਹਦੀ ਹਵਾ ਜਿਹੜੀ ਆ ਘਟੀ ਆ, ਗਿਰਾਵਟ ਆਈ ਆ, ਜਿੱਦਾਂ ਹੁਣ ਇਹ ਪਾਰਟੀ ਆ ਜਿਹੜਾ ਐਲਾਨ ਕੀਤਾ ਆ ਤੇ ਬੈਂਸ ਭਰਾ ਜਿਹੜੇ ਆ ਉਹ ਉਹਨਾਂ ਦਾ ਚੌਥਾ ਇਹ ਹੋਣੀ ਪਾਰਟੀ, ਉਹ ਹਰ ਇੱਕ ਪਾਰਟੀ ਚ ਜਾ ਕੇ ਖਰੂਦ ਕਰ ਲੈਂਦੇ ਆ, ਉਹ ਜਾਂ ਉਹਨਾਂ ਦੀ ਆਪਣੀ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਚ, ਚਾਹੇ ਉਹ ਅਕਾਲੀ ਦਲ ਚ ਰਹੇ ਆ, ਚਾਹੇ ਉਹ ਸਿਮਰਨ ਸਿੰਘ ਮਾਨ ਦੇ ਅਕਾਲੀ ਦਲ ਚ ਵੀ ਰਹੇ ਆ ਬੈਂਸ ਭਰਾ, ਕਈਆਂ ਲੋਕਾਂ ਨੂੰ ਇਹ ਵੀ ਗੱਲ ਦਾ ਨੀ ਪਤਾ ਹੁਣ ਵੀ ਉਹ ਕਿੱਥੋਂ ਤੁਰਿਓ ਆ, ਤੇ ਉਹਨਾਂ ਦਾ ਚੌਥਾ ਹੋਊਗਾ ਇਹ ਥੰਮ। ਤੇ ਇਹ ਮੈਂ ਕਹਿੰਦਾ ਵੀ ਇਹਦੇ ਨਾਲ ਨਾ ਜੇ ਸੁਖਪਾਲ ਖਹਿਰਾ ਆਉਂਦੇ ਆ, ਮੇਰੇ ਆਪਣੀ ਸੋਚ ਆ, ਇਹਦੇ ਨਾਲ ਅਕਾਲੀ ਦਲ ਨੂੰ ਫਾਇਦਾ ਬਹੁਤ ਹੋਣਾ, ਮਜ਼ਬੂਤ ਹੋਣਾ। ਸੁਖਵੀਰ ਵਾਲਾ ਅਕਾਲੀ ਦਲ ਜਿਹੜਾ ਬ੍ਰਹਮਪੁਰਾ ਦੇ ਨਾਲ ਇਹ ਰਣਜੀਤ ਸਿੰਘ ਦੇ ਨਾਲ ਸੁਲਾਹ ਕਰਦੇ ਆ ਤਾਂ ਕੁਛ ਠੀਕ ਰਹਿ ਜਾਣਗੇ,
जे नहीं सुलह करते तो फिर वो बहुत ज्यादा मजबूत हो जाना। कांग्रेस का तो वो गया आ काम जिदा कह लो कांग्रेस ने वादे नहीं पूरे किए वह तो बारों बारी आना आया उन्हें तो ये सोचना चाहिए ज जिदा कह लो भी तकड़ा मोर्चा जिदा कह लो महा मोर्चा जिदा एक पासे इदा का कोई ना रख लेना सारे ही जा अकाली दल भी पिछे पिछे सारे कट्ठे कर लेना। हुण सुखपाल मैं आखिरी गल ये कहना सुखपाल खहरा इत्थे एक पोलीटिशन पंजाब की जिहड़ी ना दी दूजे तरह धर्म तौर पर भी चलती आ स्वर्ग खालसा भी होगा आने वाले समय के वोटा तो पहले हो जाना देख लियो कांग्रेस ने करा देना फूलका साहब ने रिजाइन तरे दिता सारा कुछ तरे ही होया अकाली दल ठिब्बी लाई जाए श्रोमी कमेटी से कब्जा किया जाए वह भी पिछे पै जाना वो सारा कुछ लीडर तैयार हो रहा उत्थे ग्राउंड लैवल से कोई ना कोई फूलका साहब हो गए जां नवा लीडर होर कटन गए तो सुखपाल खहरे का मैनू कोई इन्ना फ्यूचर नहीं लग रहा जी। थैंक यू जी ये डैमेज कर सकते हैं और यदा फ्यूचर जोड़ा आ मेरे हिसाब के न खराब हो चुका जे तो इन धार्मिक मसलियां अपने अपने पिता मंग चल पे धार्मिक तौर से फिर तो यह कामयाब हो सकते आ नहीं तो मुश्किल आ हूँ क्योंकि जी। थैंक यू टांडी जी कहते कहते पहला हवा थोड़ी गर्म ज्यादा सी उदो सट मारन की जरूरत सी थोड़ा डिले हो गए ने तुसी आने रहो सर। हेलो हाँ जी तुहाडा स्वागत है जी। सत श्री अकाल जी। कौन बोल रहे जी? मैं तरनतार तो बोलदा गुरजीत सिंह जी। जी गुरजीत सिंह जी की हो रहा अजकल पंजाब की सियासत च खैरा नवा धड़ा बना रहा नवी पार्टी किवें रहेगी? खैरा जी बहुत वधिया रहूगा जी। अच्छा जी हाँ जी टकसाली जो लगता है भगवंत मान हो रही उन्होंने अपने च लिया रहे थानू लगता माझे तो टकसालियों किधर जाना चाहिए जे की करे टकसालिया का सुधार वो जिन्ना चेर मजे लुटते रहे सरकार से उन्ना चेर सही रहे हूँ जो सरकार भंग हो गई तो उन्हें इस्तीफा देता सारे एक रेले चोर कुत्ते मेहरबानी शायद जे बादल साहब मनाउण तुर पे टकसाली फिर आ जाएंगे मैं लगता अकालिया जी इन्होंने पैसे चाहिए है। थैंक यू जी थैंक यू वक्त बना रहे हैं मतलब हैरानी की गल एक तो है कि जिस तरह सुखपाल खहरा ने डेंट पाया देखो भगवंत मान अमृतसर जाके उन्होंने तरले करी जाते कि साड़ी पार्टी चो अगले ने फोटो खिंच के भी पा दी हालांकि खहरा ज उन्होंने बारे वो इतना स्पष्टीकरण नहीं होया हाँ गलबात उन्होंने जरूर की है इंसाफ मोर्चे सद्दा जरूर दिता पर इदा तरले कर टकसालियाँ दे नहीं गए एक वो पार्टी जिस तरह भगवंत मान हरेक नूं कहिंदे सी लिफाफे साड़ी पार्टी झाड़ू शामिल हो पए ने पर हुण लिफाफे का इन्ना प्रैशर है कि पता नहीं कितने कितने जाना पै रहा भगवंत मान बिना कन्वीनर होंदया भी तुसीं ऑनर हो सर। सत श्री अकाल जी शर्मा साहब बाबू राजवली ने कुछ गिनती दियां बैंतां लिखियां उन्होंने तीन गिनती की जिहड़ी बैंत है ना उहदे विच उह कहिंदा नाचा नकलिया अते वेशवाजी तिने इह हुंदे ने शर्म बगैर तिने इसे करके इह जिहड़े पॉलीटिशियन है ना इन्हां नूं टवाणा साहब शर्म जिहा कोई हुंदी नहीं इह जिथे जांदे ने कहिंदे जो कुछ साडे लोग गल करदे आउंदी नहीं असीं आ जिहड़े असीं लोकप्रिय लोक आ इसे तुसीं भगवंत मान का देखो कि यह हुण एक तरह के तरले कढ़दा जां एक तरह की बेशर्मी दिखाई जांदा है खहरे दे इस्तीफे तो बगैर होर कोई गल ही नहीं करता उधरों देता तो उधरों भी देता उधरों देता देता तो इहनूं जिवें तुसीं हुणे कहि के इहनूं पुछण वाला होवे कुछ भी जिथों तूं इस्तीफे दित्ते तो तूं होर कुछ ही करी जाणा कि लोकां नूं इस गल का पता किहड़ियां खेडां खेडदा उन्हां अकालियां उसे एरिए दे विच सुच्चा सिंह छोटे पर दूजे पासे जिहड़े हैगे आ उन्होंने ये सारे जने रल के योजा इन्होंने थले लाया क्योंकि पब्लिक जान जो सीनियर आगू जे हूँ ये उन्होंने चढ़ता फिर पर ये पल्ले कुछ नहीं पैना गल है कि खहरे की खहरे वास्ता जन पैर के उत्ते खड़ा ना वो हैगी अगले 19 की इलेक्शन है जी और 19 की इलेक्शन के किन्नी लोकप्रियता होगी किन्ने कि सीटा से कामयाब पर कह नहीं सकते पर बाई दियां आपके पैर खड़े कर जूगा उहदे च कोई जी। थैंक यू जी अगले कॉलर का स्वागत है जी तुसीं आने रहो। हैलो सो बिल्कुल जे भगवंत मान बिना इस्तीफा दते कन्वीनरशिप कर सकते हैं तो फिर खहरा भी मैंबरशिप तो अस्तीफा दे के नवी पार्टी बना सकते हैं क्योंकि इस पार्टी संविधानिक तौर पर इदा ही चलता है
जे भाई तुसी बिना कन्वीनर होंदे आ सारी लाणेदारी हंडा सकदे हो संभाल सकदे हो ते फिर खैरे ने भी तो मुढ़ली मैंबरशिप तो इस्तीफा दिता तुसी उहदी एमएलएशिप रद्द करवानी है करवा दिओ तुहाडे हथ है अगले ने तो इस्तीफा दे दिता ते दूसरा उन्होंने ये भी आख्या कि मैं सिर्फ कल्ला केजरीवाल दे करके नहीं जितया मेरी अपनी भी हैसियत है केजरीवाल साहब खुद किन्नियां सीटां हार गए ने अपनी सीट नहीं कढ सके बनारस तो सो इस करके ये कहना कि सिर्फ कल्ले केजरीवाल करके ही है जिथों तक भगवंत मान का यह कहना कि खैरा अपनी भरजाई नहीं जिता सकिया भगवंत ने स्तौ च किनू सरपंच बनाता जी जां बाकी दे जिहड़े इन्हां दे होर एमएलएज ने बीबी बलजिंदर कौर है जिन्हां दा ताजी ताजी मंगनी माझे च होई है माझे दे जरनैल नाल सो उन्होंने अपने पिंडां च किन्ने कु सरपंच बना दिते कहिंदे तां इह ने कि 7005 सरपंच साडे ने पर ऑन रिकॉर्ड किन्ने कु ने आपां जे देखिए इस तों पहलां एमसी इलैक्शन हो के हटे ने मालवे च आम आदमी पार्टी दा गढ़ सी मालवे च एक भी एमसी नहीं बनिया चलो पंचां सरपंचां दा तां ट्रेस नहीं हुंदा एमसी दा ट्रेस हुंदे आ ना जिहड़े म्यूनसिपल कौंसल दे मैंबर ने सिर्फ एक बेगोवाल तो बनया भी भगवंत खैरे का बंदा इन्हों का तो एक भी नहीं बनया तो दूसरा इस दे नाल जिहड़ा ये जे खैरे की मैंबरशिप रद्द करते हैं फूलका दी हो गई है सो इस तरीके नाल जिहड़ा विप का लीडर है विप का अहुदा वह भी इन्हां कोल हौली हौली खुस सकता है शायद हुण पार्टी चो सस्पेंड करके इहदी मैंबरशिप मुअत्तल मेरे ख्याल करन दे विच आम आदमी पार्टी भी गुरेज करेगी मरिया सप है जी देखो गल पाना बहुत मुश्किल है खैरा आप भी रिजाइन नहीं देना चाहते क्योंकि रिजाइन करेंगे दोबारा इलैक्शन लड़नी पैनी है सो इस करके वो भी टाइम टपाना चाहते हैं तुसी ऑनर हो सर हेलो जी स्वागत हाँ जी वाहगुरु जी का खालसा वाहगुरु जी के फतेह भाई साहब जी जी गुरफतेह जी सत श्री अकाल इन्ना भंडारा माया वाला लोका भाई फुलका ने ते भाई खैरा ने लुको दिता वो हुण किसे टकसाली बाबिया कोलो भालण जांदे आ किते सुच्चा सिंह तो भालण जांदे आ जी ते सो जी ओ कहिंदे वी साडे कोले तुहाडा लोटा नहीं असीं नहीं छुपाया तुहाडा लोटा माया वाला ਤੁਸੀਂ ਹੋਰ ਕਿਤੇ ਭਾੜੋ ਜਾ ਕਰਕੇ ਅੱਜ ਤਾਂ ਟਕਸਾਲੀ ਬਾਬੇ ਨੇ ਵੀ ਕਹਿ ਦਿੱਤਾ ਕਹਿੰਦੇ ਭਾਈ ਸੁਖਪਾਲ ਸਿੰਘ ਖਹਿਰਾ ਦੇ ਬਾਪ ਨਾਲ ਸਾਡੇ ਬੜੇ ਤਲਕ ਆ ਚੰਗੇ ਸੀ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਪਏ ਹਾਂ ਸਾਡੀ ਮੀਟਿੰਗ ਵੀ ਹੈਗੀ ਉਹਨਾਂ ਨੂੰ ਪਰ ਮੈਂ ਇੱਕ ਗੱਲ ਕਹਿੰਦਾ ਕਿ ਇਹਨਾਂ ਨੇ ਬਾਦਲਾਂ ਨੂੰ ਟਿੱਬੀ ਲਾਈ ਤੇ ਟਿੱਬੀ ਲਾ ਕੇ ਪਾਸੇ ਹੋ ਗਏ ਪਰ ਇਹਨਾਂ ਨੇ ਇੱਕ ਗੱਲ ਇਹਨਾਂ ਦੇ ਵਿੱਚ ਹੋਰ ਸੀਗੀ ਕਿ ਇਹ ਆਪਣੀ ਚਮੜੀ ਤੇ ਦਮੜੀ ਬਚਾਉਣ ਦੀ ਖਾਤਰ ਕਹਿੰਦੇ ਪਿੱਤਰ ਹੀ ਪਿੱਛੇ ਹਟ ਦੋ ਨਹੀਂ ਤਾਂ ਸਾਰੇ ਸੰਤਾਂ ਨੇ ਇਹਨਾਂ ਨੂੰ ਪੋਸਣਾ ਸੀ ਸੱਚ ਚ ਪਾ ਕੇ ਛੱਟਣਾ ਸੀ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਇਹ ਪਾਸੇ ਹੋ ਗਏ ਪਹਿਲਾਂ ਹੀ ਆਪਣੀ ਚਮੜੀ ਤੇ ਦਮੜੀ ਬਚਾਉਣ ਦੀ ਖਾਤਰ ਥੈਂਕ ਯੂ ਜੀ ਖਹਿਰਾ ਦੀ ਨਵੀਂ ਪਾਰਟੀ ਆ ਰਹੀ ਹੈ ਉਹ ਬਹੁਤ ਕਾਮਯਾਬ ਹੋ ਜਾਣਗੇ ਜੇ ਇਸੇ ਤਰ੍ਹਾਂ ਦਿਆਨਤਦਾਰੀ ਤੇ ਇਮਾਨਦਾਰੀ ਤੇ ਚੱਲਦੇ ਰਹੇ ਇਹਨਾਂ ਨੂੰ ਚੱਲਣਾ ਚਾਹੀਦਾ ਦਿਆਨਤਦਾਰੀ ਤੇ ਇਮਾਨਦਾਰੀ ਤੇ ਚੱਲੇ ਤੇ ਬੁਲੰਦੀਆਂ ਨੂੰ ਛੂਹ ਲੈਣਗੇ ਸਾਰੇ ਬੰਦੇ ਬੜੇ ਸੱਚੇ ਤੇ ਸੱਚੇ ਆ जी थैंक यू बिल्कुल हुण भगवंत मान नूं पुछना चाहिए कि बेअदबी का मुद्दा तुसीं हुण खुलासा करन जा रहे हो 9 तरीक नूं कि अकाली ते कांग्रेस का असीं पाज उधेड़ांगे 9 तरीक नूं उधेड़ो पर हुण ब्रह्मप्रा साहब कोल ते उहदे बेटे कोल तुसीं बैठे हो जिन्हां ने उसे बेअदबी कारण रमनजीत सिंह सिक्की की छड़ी हुई खड़ूर साहब सीट तो चोण लड़ी बतौर अकाली MLA ब्रह्मप्रा दे बेटे जिते ते उस तो बाद भंगड़े पाए ढोल वजाए ते उन्हां ढोल वजाउण वालियां कोलों जिहड़े बेअदबी की खाली हुई सीट ते दुबारा जिते ते तुसीं उन्हां कोल की अफसोस का प्रगटावा करन गए हो तुसीं उन्हां नूं कहिंदे हो कि साडी पार्टी शामिल होवो ते हुण फिर तुहाडा स्टैंड कित्थे आ बेअदबी दे बारे जे एक खाली हुई सीट ते अकाली दल दा फिर MLA जितदा ते तुसीं उस नूं अपनी पार्टी 'च शामिल करन जा रहे हो जिहड़ा हुण खैर पार्टी छड चुके ने ते फिर तुहाडा स्टैंड कित्थे आ मान साहब जवाब है तुहाडे कोल कोई कोई नहीं तुसीं ऑनर हो सर हेलो सर हाँ जी स्वागत भाई जी सत श्री अकाल जी टमाणा साहब सत श्री अकाल जी कौन बोल रहे हो मैं बठिंडे तो बोल रहा जी ओला सिंह जी स्वागत भाई जी मैं सी एक गल करनी चाहुंदे सी कि जदों पार्टी दे लीडर है जदों दूजी च हुंदे आ उदों तां उहदे ते चक्कर छिट्टी जांदे हुंदे जदों आपदी पार्टी रलांदे तां उदों तां धुत्ता हो जांदा हैगा इह जदों दूजी पार्टी च हुंदा उदों तां सारा दिन कहिंदे इह आए आ इह आए आ जदों आपदे च रला लैंदे उदों धुत्ता बन जांदा इह कीड़ी इहनां दी सियासत हैगी अब तुसीं सब देख लो भी लोक सभा दे विच 170 जिहड़े कांग्रेस च जाके भाजपा च रले आ ਉਹ ਹੁਣ ਦੁੱਧ ਧੋਤੇ ਬਣ ਗਏ ਜਦੋਂ ਭਾਜ ਕਾਂਗਰਸ ਜਾ ਜਾਣਗੇ ਤਾਂ ਉਹ ਹੋ ਜਾਂਦੇ ਆ ਇਹਨਾਂ ਦੀ ਬਹੁਤ ਮਾੜੀ ਸਿਆਸਤ ਹੈ ਜੀ ਥੈਂਕ ਯੂ ਬਠਿੰਡੇ ਵਾਲਿਓ ਸੁਖਵੀਰ ਬਾਦਲ ਦਾ ਜਦੋਂ ਆ ਸਰੋਪਾ ਸਿਸਟਮ ਚੱਲਦਾ ਸੀ ਉਹਨੂੰ ਕਿਸੇ ਪ੍ਰੈਸ ਵਾਲੇ ਨੇ ਪੁੱਛਿਆ ਕਹਿੰਦੇ ਜੀ ਜਿਹੜੇ ਦਾਗੀ ਨੇ ਤੁਸੀਂ ਉਹਨਾਂ ਨੂੰ ਆਪਣੇ 'ਚ ਪਾ ਕੇ ਕਹਿੰਦੇ ਬੰਦਾ ਬਹੁਤ ਵਧੀਆ ਕਹਿੰਦੇ ਨਹੀਂ ਅਸੀਂ ਸਰੋਪਾ ਪਾ ਕੇ ਸ਼ੁੱਧ ਕਰ ਲੈਂਦੇ ਹਾਂ ਇਹ ਸ਼ੁੱਧਤਾ ਕਰਦੇ ਨੇ ਇਹ ਵੀ ਇੱਦਾਂ ਹੀ
ਸੋ ਇਹ ਤਾਂ ਹੈ ਜੀ ਸਿਆਸਤਦਾਨਾਂ ਦਾ। ਤੁਸੀਂ ਆਨਰ ਹੋ ਸਰ। ਹੈਲੋ, ਸਤਿ ਸ਼੍ਰੀ ਅਕਾਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਕਾਲਰ ਜਿਹੜੀ ਪਹਿਲਾਂ ਬੋਲ ਕੇ ਗਏ ਨੇ, ਮੇਰੇ ਤੋਂ ਵਧੀਆ ਬੋਲ ਕੇ ਗਏ ਨੇ, ਉਹ ਰਾਈਟ ਪੁਆਇੰਟ ਆਈ। ਮੇਰਾ ਵੀ ਇੱਕ ਕਿਸਮ ਦਾ ਉਹੀ ਪੁਆਇੰਟ ਸੀਗਾ ਕਿ ਜਦੋਂ ਤਾਂ ਬੰਦਾ ਆਪਣੀ ਪਾਰਟੀ ਦੇ ਵਿੱਚ ਆਉਂਦਾ, ਉਦੋਂ ਤਾਂ ਆਪਾਂ ਨੂੰ ਲੱਗਦਾ ਵੀ ਇਹ ਬੰਦਾ ਬਹੁਤ ਵਧੀਆ, ਬਹੁਤ ਚੰਗਾ, ਹਨਾ ਜੀ। ਤੇ ਜਦੋਂ ਆਪਾਂ ਨੂੰ ਲੱਗਦਾ ਹੋਵੇ, ਦਿਖਦਾ ਹੋਵੇ ਵੀ ਇਹ ਬੰਦਾ ਹੁਣ ਦੂਜੀ ਪਾਰਟੀ ਜਾ ਕੇ ਟੈਂਟ ਪਾ ਸਕਦਾ, ਫਿਰ ਆਪਾਂ ਨੂੰ ਬਹੁਤ ਚੁਭਣ ਲੱਗ ਜਾਂਦਾ ਉਹ। ਇਹ ਉਦਾਹਰਨ, ਵੈਸੇ ਮੈਂ ਤੁਹਾਨੂੰ ਨਾਮ ਲੈ ਕੇ ਦਿੰਦਾ, ਇਹ ਉਦਾਹਰਨ ਹੈਗੀ ਖਹਿਰਾ ਸਾਹਿਬ ਦੀ। ਜਦੋਂ ਤਾਂ ਉਹਨਾਂ ਨੇ ਟਕਸਾਲੀਆਂ ਨਾਲ ਗੱਲ ਕੀਤੀ, ਉਹਨਾਂ ਦੀ ਗੱਲਬਾਤ ਚੱਲਦੀ ਆ, ਬਹੁਤ ਚੰਗੇ ਸੀਗੇ ਉਹ। ਜੇ ਹੁਣ ਟਕਸਾਲੀ ਭਗਵੰਤ ਮਾਨ ਸਾਹਿਬ ਕੋਲ ਬਹਿ ਗਏ ਤਾਂ ਹੁਣ ਭਗਵੰਤ ਮਾਨ ਮਾੜਾ ਹੋ ਗਿਆ, ਤੇ ਉਹੀ ਟਕਸਾਲੀਆਂ ਨੂੰ ਖਹਿਰਾ ਬੁਲਾਉਂਦਾ ਤਾਂ ਖਹਿਰਾ ਚੰਗਾ ਹੋ ਜਾਂਦਾ। ਮੈਨੂੰ ਇਹ ਦੋਗਲੀ ਜੀ, ਨਾ ਤਾਂ ਜੀ ਪੋਲੀਟੀਸ਼ੀਅਨ ਵਧੀਆ ਲੱਗਦੀ ਹੈ, ਹਨਾ, ਨਾ ਗੱਲਾਂ ਵਧੀਆ ਲੱਗਦੇ ਨੇ, ਕਿਉਂਕਿ ਲੋਕ ਇੰਨੇ ਹੁਣ ਬੇਵਕੂਫ ਰਹੇ ਨੀ ਦਿਵਾਣਾ ਸਾਹਿਬ ਵੀ ਉਹ ਲੋਕ ਸਮਝਦੇ ਨੀ, ਗੱਲਾਂ ਤੋਂ ਲੋਕ ਸਮਝ ਜਾਂਦੇ ਨੇ ਵੀ ਅੱਜ ਕੱਲ੍ਹ ਚੱਲ ਕੀ ਰਿਹਾ। ਇੱਕ ਸਿਆਸਤਦਾਨ ਨੇ ਜੀ, ਇਹ 20 ਸਾਲ ਤੋਂ ਪੁਰਾਣੇ ਜਿਹੜੇ ਬੈਠੇ ਨੇ ਕੁੰਡੇ ਨੇ ਪੁਰਾਣੇ, ਇਹ ਕੋਈ ਬਹੁਤੇ ਚੰਗੇ ਨੀ, ਪਰ ਇਹ ਬਣਾ ਲੈਣ ਪਾਰਟੀ, ਇਹਨਾਂ ਦੇ ਪਾਰਟੀ ਬਣਾ ਕੇ ਇਹਨਾਂ ਦਾ ਪਤਾ ਲੱਗ ਜਾਣਾ ਕੀ ਬਣਦਾ ਜੀ। ਥੈਂਕ ਯੂ। ਦੇਖੋ ਗੱਲ ਤੁਹਾਡੀ ਵਾਜਬ ਹੈ ਕਿ ਦੇਖੋ ਟਕਸਾਲੀਆਂ ਦੀ ਬੈਠਿਆਂ ਬੈਠਿਆਂ ਦੀ ਟੌਹਰ ਬਣ ਗਈ ਹੈ, ਸਾਰੇ ਉਹਨਾਂ ਨੂੰ ਖਿੱਚ ਰਹੇ ਨੇ ਆਪਣੇ 'ਚ। ਪਰ ਸਵਾਲ ਪੈਦਾ ਹੁੰਦਾ ਕਿ ਭਗਵੰਤ ਮਾਨ ਤੇ ਵਿਰੋਧ ਕਰਦੇ ਸੀ ਕਿ ਰਵਾਇਤੀ ਬੰਦੇ ਕਿੱਥੋਂ ਆ ਗਏ, ਖਹਿਰੇ ਨੂੰ ਲਿਫਾਫਾ ਦੱਸੀ ਜਾਂਦੇ ਸੀ, ਹੋਰ ਜਿੰਨੇ ਬੰਦੇ, ਮਾਫ ਕਰਨਾ, ਜਦੋਂ ਛੋਟੇ ਭਰ ਖਹਿਰੇ ਨੂੰ ਲੈ ਕੇ ਆਏ ਸੀ ਸਭ ਤੋਂ ਪਹਿਲਾਂ, ਅਤੇ ਭਗਵੰਤ ਮਾਨ ਨੇ ਆਪਣਾ ਸਟੇਟਸ ਪਾਇਆ ਸੀ ਕਿ ਬਹੁਤ ਸਾਰੇ ਲਿਫਾਫੇ ਝਾੜੂ 'ਚ ਫਸਣ ਨੂੰ ਫਿਰਦੇ ਨੇ। ਉਸ ਤੋਂ ਬਾਅਦ ਈਵਨ ਮਨਪ੍ਰੀਤ ਬਾਦਲ ਆਉਣ ਨੂੰ ਤਿਆਰ ਸੀ, ਉਹਨੂੰ ਇਹਨਾਂ ਨੇ ਰੋਕਿਆ। ਨਵਜੋਤ ਸਿੰਘ ਸਿੱਧੂ ਪਾਰਟੀ 'ਚ ਆਉਣ ਨੂੰ ਤਿਆਰ ਸੀ, ਜਿੰਨੇ ਬੰਦੇ ਸੀ। ਈਵਨ ਜੇ ਉਸ ਵਕਤ ਕਿਤੇ ਭਗਵੰਤ ਮਾਨ ਥੋੜ੍ਹੀ ਫਰਾਕ ਦੇ ਲਈ ਦਿਖਾਉਂਦੇ ਨਾ, ਤਾਂ ਸ਼ਾਇਦ ਕੈਪਟਨ ਸਾਹਿਬ ਨੂੰ ਉਮੀਦਵਾਰ ਵੀ ਨਹੀਂ ਸੀ ਲੱਭਣਾ। ਅੱਧਿਓਂ ਵੱਧ BJP, ਅੱਧਿਓਂ ਵੱਧ ਕਾਂਗਰਸ 'ਚ ਆਮ ਆਦਮੀ ਪਾਰਟੀ ਸ਼ਾਮਿਲ ਹੋਣ ਨੂੰ ਤਿਆਰ ਸੀ। ਇਹਨੇ ਅਜਿਹੇ ਰੋਕੇ ਕਿ ਖਹਿਰਾ ਤਾਂ ਚਲੋ ਜੁਆਇਨ ਕਰ ਗਿਆ, ਬਾਕੀ ਸਾਰੇ ਰੁਕ ਗਏ। ਮਨਪ੍ਰੀਤ ਬਾਦਲ ਰੁਕ ਗਿਆ, ਨਵਜੋਤ ਸਿੰਘ ਸਿੱਧੂ ਰੁਕ ਗਿਆ, ਹੋਰ ਸਾਰੇ ਰੁਕ ਗਏ, ਰਿਸੋ ਰਿਸੀ। ਸੋ ਉਸ ਰਣ ਨੂੰ ਲੱਗਦਾ ਸੀ ਕਿ ਮੈਂ ਹੀ ਮੁੱਖ ਮੰਤਰੀ ਹੋਵਾਂਗਾ, ਉਹ ਮੈਂ ਰਹਿ ਗਈ। ਹੁਣ ਮੁੱਖ ਮੰਤਰੀ ਤਾਂ ਦੂਰ, ਹਾਲਾਤ ਇਹ ਬਣ ਗਏ ਨੇ ਕਿ MC ਨਹੀਂ ਜਿੱਤ ਰਿਹਾ ਇਹਨਾਂ ਕੋਲੋਂ, CM ਤਾਂ ਦੂਰ, MC ਵੀ ਨਹੀਂ ਰਿਹਾ। ਤੁਸੀਂ ਆਨਰ ਹੋ ਸਰ। ਹਾਂਜੀ ਸਰ, ਲਖਵਿੰਦਰ ਸਿੰਘ ਸੰਮੇ ਵਾਲੀ ਬੇਨਤੀ ਕਰਦਾ ਜੀ। ਸੰਮੇ ਵਾਲੀ ਸਾਹਿਬ, ਹੈਲੋ। ਹਾਂਜੀ ਲਖਿਆਲ ਸੰਮੇ ਵਾਲੀ ਸਾਹਿਬ, ਸਵਾਗਤ ਹੈ ਤੁਹਾਡਾ ਲਖਵਿੰਦਰ ਸਿੰਘ ਜੀ। ਹਾਂਜੀ ਸਰ, ਬੇਨਤੀ ਹੈ, ਮੈਂ ਤਾਂ ਚਾਹੁੰਦਾ, ਮੇਰੀ ਤਾਂ ਹੱਥ ਜੋੜ ਕੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਹੈ ਕਿ ਖਹਿਰਾ ਸਾਹਿਬ ਤੇ ਗਾਂਧੀ ਨੂੰ ਜੇ ਪੰਜਾਬ ਨੂੰ ਬਚਾਉਣਾ ਨੇ ਤਾਂ ਅੱਗੇ ਲੈ ਆਉਣ ਜੀ, ਨਹੀਂ ਤਾਂ ਲੋਕ ਮਾਵਾਂ ਦੇ ਵੈਣ ਸੁਣੇ ਨੀ ਜਾਂਦੇ ਜੀ, ਸਿੰਥੈਟਿਕ ਡਰੱਗ ਨਾਲ ਜਿਵੇਂ ਲੋਕ ਮਰਦੇ ਪਏ ਨੇ ਜੀ। ਜੀ ਪਿੰਡਾਂ 'ਚ ਕੁਰਲਾਟਾਂ ਮੱਚੀਆਂ ਹੋਈਆਂ ਨੇ ਸਰ ਜੀ। ਥੈਂਕ ਯੂ ਸਮੇਂ ਵਾਲੇ ਸਾਹਿਬ, ਮੱਚੀਆਂ ਨੇ, ਮਾਵਾਂ ਰੋਂਦੀਆਂ ਫਿਰਦੀਆਂ ਨੇ, ਬੱਚੇ। ਥੈਂਕ ਯੂ ਸਮੇਂ ਵਾਲੇ ਸਾਹਿਬ, ਗੱਲ ਤੁਹਾਡੀ ਦਰੁਸਤ ਆ। ਦੇਖੋ ਇਹ ਨਵਾਂ ਗਰੁੱਪ ਆ ਰਿਹਾ, ਪਏ ਨਹੀਂ ਕਹਿੰਦੇ ਕਿ ਹੁਣ ਕਈ ਲੋਕ ਕਹਿੰਦੇ ਨੇ ਕਿ ਖਹਿਰੇ ਦਾ ਫਿਊਚਰ ਨਹੀਂ ਹੈ। ਦੇਖੋ ਪਾਰਟੀ ਦੇ ਵਿੱਚ ਧੌਣ ਝੁਕਾ ਕੇ ਚੱਲੀ ਜਾਓ, ਠੀਕ ਹੈ। ਜਦੋਂ ਛੋਟੇ ਪਰ ਨੂੰ ਕੱਢਿਆ ਗਿਆ ਸੀਗਾ ਤਾਂ ਕੰਵਰ ਸੰਧੂ ਹੋਰਾਂ ਨੇ ਵਿਰੋਧ ਤਾਂ ਕੀਤੀ ਸੀਗੀ, ਅਤੇ ਇਸ ਕਰਕੇ ਪਾਰਟੀ 'ਚ ਜਦੋਂ ਕੁਛ ਗਲਤ ਹੁੰਦਾ ਨਾ ਤਾਂ ਉਦੋਂ ਵਿਰੋਧ ਤਾਂ ਕਰਨੀ ਚਾਹੀਦੀ ਹੈ, ਉਹਦੇ ਨਾਲ ਪ੍ਰੈਸ਼ਰ ਬਿਲਡ ਹੁੰਦਾ। ਸੋ ਇਸ ਕਰਕੇ ਜਿਹੜਾ ਇਹ ਐਂਟੀ ਡਿਫੈਕਸ਼ਨ ਲਾਅ ਹੈ, ਜਿਹਦਾ ਕੱਲ੍ਹ ਖਹਿਰੇ ਨੇ ਵਿਰੋਧ ਵੀ ਕੀਤਾ, 1/3 ਤੋਂ ਵੱਧ MLA ਆਉਂਦੇ ਨੇ ਪਾਰਟੀ ਬਣਾ ਸਕਦੇ ਨੇ। ਸੋ ਇਸ ਕਰਕੇ ਇਹ ਵੀ ਇੱਕ ਤਰ੍ਹਾਂ ਦੇ ਨਾਲ ਤਾਨਾਸ਼ਾਹੀ ਹੈ, ਜਿਹੜਾ ਇਹ ਦਲ ਬਦਲੂ ਕਾਨੂੰਨ ਲਾਗੂ ਹੋ ਗਿਆ। ਪਾਰਟੀ ਕੋਈ ਵੀ ਹੈ, 1-man show ਬਣ ਚੁੱਕੀ ਹੈ। ਇਸ ਵਕਫੇ ਤੋਂ ਬਾਅਦ ਆਪਦਾ ਸਵਾਗਤ ਰਹੇਗਾ। ਹੈਲੋ ਗਲੋਬਲ ਪੰਜਾਬ ਪ੍ਰੋਗਰਾਮ ਦੇ ਦਾਨਿਸ਼ਮੰਦ ਦਰਸ਼ਕਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਸਵਾਗਤ ਹੈ। ਗਲੋਬਲ ਪੰਜਾਬ ਟੈਲੀਵਿਜ਼ਨ ਅਮਰੀਕਾ ਚੈਨਲ, ਪੰਜਾਬੀ TV ਕੈਨੇਡਾ ਅਤੇ ਇੰਡੀਆ ਦੇ ਵਿੱਚ ਇਸ ਵਕਤ ਏਅਰਟੈੱਲ ਦੀ ਡਿਸ਼ 'ਤੇ ਇਸ ਵਕਤ ਚੈਨਲ ਨੰਬਰ 565 ਦੇ ਜ਼ਰੀਏ ਤੁਸੀਂ ਸਾਨੂੰ ਵੇਖ ਰਹੇ ਹੋ। ਇਸ ਪ੍ਰੋਗਰਾਮ ਦੇ ਵਿੱਚ ਇੰਡੀਆ ਤੋਂ ਗੱਲਬਾਤ ਕਰਨ ਵਾਸਤੇ ਜਿਹੜਾ ਪਟਿਆਲਾ ਸਟੂਡੀਓ ਦਾ ਨੰਬਰ ਹੈ ਉਹ ਹੈ 01-175-5156। ਅਮਰੀਕਾ ਦਾ ਸਾਡਾ ਨੰਬਰ ਹੈ 201-301-2785। ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਚੈਨਲ ਪੰਜਾਬੀ ਦੇ ਸਾਡੇ YouTube ਪੇਜ 'ਤੇ ਵੀ ਵੇਖ ਸਕਦੇ ਹੋ। ਅਤੇ ਇਹ ਪ੍ਰੋਗਰਾਮ ਮੰਗਲਵਾਰ ਤੋਂ ਸ਼ਨੀਵਾਰ ਭਾਰਤੀ ਸਮੇਂ ਮੁਤਾਬਕ ਸਵੇਰੇ 7 ਵਜੇ ਤੋਂ ਲੈ ਕੇ 8 ਵਜੇ ਤੱਕ ਇਹ 5 ਦਿਨਾਂ ਪ੍ਰੋਗਰਾਮ ਹੈ, ਜਿਸ ਦੌਰਾਨ ਆਪਾਂ ਵੱਖ ਵੱਖ ਮੁੱਦੇ, ਮਸਲੇ ਮਿਸਾਲ 'ਤੇ ਗੱਲਬਾਤ ਕਰਦੇ ਹਾਂ। ਤੁਸੀਂ ਆਉਣੇ ਰਹੋ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਟਵਾਣਾ ਪ੍ਰਦਰਸ਼ਨ ਸਿੰਘ ਧਾਲੀਵਾਲ ਕੈਲਗਰੀ ਤੋਂ ਬੋਲ ਰਹੇ ਜੀ। ਧਾਲੀਵਾਲ ਸਾਹਿਬ, ਦੇਖੋ ਟਵਾਣਾ ਸਾਹਿਬ, ਮੈਂ ਜਾਤੀ ਤੇ ਜੇ ਮੈਨੂੰ ਕੋਈ ਪੁੱਛੇ, ਮੈਂ ਇਸ ਗਰੁੱਪ ਤੋਂ ਸਮਰਥਕ ਹਾਂ ਜਿਹੜਾ ਖਹਿਰਾ ਸਾਹਿਬ ਦਾ ਗਰੁੱਪ, ਪਰ ਐਟ ਦਾ ਸੇਮ ਟਾਈਮ ਮੈਂ ਇਹ ਸਮਝਦਾ। ਹੈਲੋ, ਹਾਂਜੀ ਧਾਲੀਵਾਲ ਸਾਹਿਬ, ਗੱਲ ਜਾਰੀ ਰੱਖੋ ਜੀ। ਹਾਂਜੀ ਹਾਂਜੀ, ਐਟ ਦਾ ਸੇਮ ਟਾਈਮ ਮੈਂ ਇਹ ਸਮਝਦਾ ਵੀ ਖਹਿਰਾ ਸਾਹਿਬ ਹਲੇ ਕੱਦ ਸਿਆਸੀ ਕੱਦ ਓਡਾ ਵੱਡਾ ਨਹੀਂ ਜਿੰਨਾ ਪ੍ਰਕਾਸ਼ ਸਿੰਘ ਬਾਦਲ ਦਾ ਜੇ ਕੈਪਟਨ ਅਮਰਿੰਦਰ ਸਿੰਘ ਦਾ ਹੈਗਾ ਜੀ। ਇਸ ਕਰਕੇ ਹਲੇ ਜਿੱਤ ਦੀ ਹਾਲਤ ਚ ਨਹੀਂ ਹੈਗੇ। ਠੀਕ ਹੈ, ਨੁਕਸਾਨ ਜ਼ਰੂਰ ਆਮ ਆਦਮੀ ਪਾਰਟੀ ਨੂੰ ਕਰ ਸਕਦੇ ਆ ਜੀ,
ਤੋਂ ਵੱਧ ਸ਼ਾਇਦ ਵੋਟਾਂ ਲੈ ਜਾਣ। ਦੂਜੀ ਗੱਲ ਇਹ ਹੈ ਕਿ ਇਹਨਾਂ ਨੇ ਜਿਹੜੀ ਹਿੰਦੂ ਦਾ ਉਹ ਹਲੇ ਤੱਕ ਇਹਨਾਂ ਨਾਲ ਨਹੀਂ ਜੁੜੀ, ਜਿਹੜਾ ਇੱਕ ਕੰਫਰਟੇਬਲ ਮੈਂ ਸਮਝਦਾ ਸਾਈਡ ਹੈ ਪੰਜਾਬ ਦੇ ਵਿੱਚ। ਉਹਦੇ ਵਾਸਤੇ ਇਹਨਾਂ ਨੂੰ ਇਹ ਹੈ ਵੀ ਜਾਂ ਚੰਗੇ ਪੱਤਰਕਾਰ ਹਾਂਜੀ, ਜਾਂ ਜਿਹੜੇ ਜਿਵੇਂ ਇਹਨਾਂ ਨੇ ਨਾਂ ਲਿਆ ਗੁਰਦਰਸ਼ਨ ਸਿੰਘ ਢਿੱਲੋਂ ਦਾ, ਖਹਿਰਾ ਸਾਹਿਬ ਨੇ ਅੱਜ ਮਿਲਿਆ ਸੀ ਇਹਨਾਂ ਦੀ ਇੱਕ ਇੰਟਰਵਿਊ, ਉਹ ਜਿਹੇ ਬੰਦੇ ਜਾਂ ਵੱਡੇ ਕੋਈ ਪੱਤਰਕਾਰ ਜਾਂ ਹੋਰ ਕਿਸੇ ਤਰ੍ਹਾਂ ਜਿਹੜੇ ਕਿਸੇ ਤਰ੍ਹਾਂ ਵੀ ਕਿਸੇ ਖੇਤਰ ਦੇ ਵਿੱਚ ਜਿਹਨਾਂ ਨੂੰ ਪਿੱਛ ਜਾਣਿਆ ਜਾਂਦਾ, ਉਹਨਾਂ ਲੋਕਾਂ ਨੂੰ ਇਹਨਾਂ ਨੂੰ ਨਾਲ ਜੋੜਨਾ ਚਾਹੀਦਾ। ਵੱਡੇ ਹਿੰਦੂ ਕੋਈ ਸਿਆਣੇ ਜਿਹੜੇ ਹੈਗੇ ਉਹਨਾਂ ਜੀ ਮਿਹਰਬਾਨੀ ਧਾਲੀਵਾਲ ਸਾਹਿਬ, ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਪੱਤਰਕਾਰਤਾ ਜਿਹੜੇ ਚੰਗੇ ਪੱਤਰਕਾਰ ਨੇ ਉਹ ਪੱਤਰਕਾਰੀ 'ਚ ਹੀ ਰਹਿਣ, ਕਿਉਂਕਿ ਤੁਸੀਂ ਪੋਲੀਟੀਕਲ ਪਾਰਟੀ 'ਚ ਕੋਈ ਵੀ ਜਦੋਂ ਆ ਜਾਂਦਾ ਤਾਂ ਉਹ ਸਿਆਸੀ ਬਣ ਜਾਂਦਾ। ਪੱਤਰਕਾਰ ਪਹਿਲਾਂ ਹੀ ਬਹੁਤ ਘੱਟ ਨੇ, ਅੱਛੀ ਜਰਨਲਿਜ਼ਮ ਵੀ ਬਹੁਤ ਜ਼ਰੂਰੀ ਹੈ। ਸੱਤਾਧਾਰੀ ਪਾਰਟੀਆਂ ਸੱਤਾ ਦੇ ਵਿੱਚ ਆ ਕੇ ਆਪਣੇ ਕੀਤੇ ਵਾਅਦਿਆਂ ਤੋਂ ਅਕਸਰ ਕੰਡ ਕਰ ਜਾਂਦੀਆਂ ਨੇ, ਪਿੱਠ ਘੁਮਾ ਜਾਂਦੀਆਂ ਨੇ, ਉਹਨਾਂ ਨੂੰ ਭੁੱਲ ਭੁਲਾ ਜਾਂਦੀਆਂ ਨੇ। ਇਸ ਕਰਕੇ ਜਿਹੜਾ ਜਰਨਲਿਜ਼ਮ ਹੈ ਉਹ ਜ਼ਰੂਰਤ ਵਾਲੀ ਅਤੇ ਜ਼ਹਿਨੀਅਤ ਵਾਲੀ ਜਿਹੜੀ ਪੱਤਰਕਾਰੀ ਹੈ ਉਹ ਕਾਇਮ ਰਹਿਣੀ ਚਾਹੀਦੀ ਹੈ। ਸੋ ਪੱਤਰਕਾਰ ਕੋਈ ਵੀ ਹੈ ਅਗਰ ਕਿਸੇ ਸਿਆਸੀ ਪਾਰਟੀ 'ਚ ਸ਼ਾਮਿਲ ਹੋ ਜਾਂਦਾ ਤਾਂ ਮੈਂ ਸਮਝਦਾ ਕਿ ਉਹ ਪੱਤਰਕਾਰੀ ਨਾਲ ਉਹ ਸ਼ਾਇਦ ਉਹ ਵਫਾ ਨਹੀਂ ਕਰ ਪਾਉਂਦਾ, ਕਿਉਂਕਿ ਇਸ ਦੌਰਾਨ ਜੇ ਵੇਖਿਆ ਜਾਵੇ ਉਸ ਨੂੰ ਆਪਣੀ ਪਾਰਟੀ ਦੀਆਂ ਰੀਤੀਆਂ ਜਾਂ ਨੀਤੀਆਂ ਦੇ ਮੁਤਾਬਕ ਹੀ ਕੰਮ ਕਰਨਾ ਪੈਂਦਾ। ਇਸ ਕਰਕੇ ਪੱਤਰਕਾਰੀ ਜੇ ਪੱਤਰਕਾਰੀ ਤੱਕ ਹੀ ਸੀਮਤ ਰਹੇ ਨਾ ਤਾਂ ਉਹ ਬਿਹਤਰ ਹੈ। ਤੁਸੀਂ ਆਨਰ ਹੋ ਸਰ, ਤੁਸੀਂ ਆਨਰ ਹੋ ਸਰ। ਹਾਂਜੀ ਸਤਿ ਸ਼੍ਰੀ ਅਕਾਲ ਟਵਾਣਾ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ, ਪ੍ਰਗਟ ਸਿੰਘ ਬੋਲ ਰਿਹਾ ਸ਼ਾਮਖੇੜੇ ਤੋਂ ਜੀ। ਸ਼ਾਮਖੇੜਾ ਵਾਲਿਓ ਸਵਾਗਤ, ਪ੍ਰਗਟ ਸਿੰਘ ਜੀ ਕੀ ਕਹਿਣਾ ਚਾਹੁੰਦੇ ਬਾਈ ਜੀ? ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਕੇਜਰੀਵਾਲ ਸਾਹਿਬ ਦਾ ਪਹਿਲਾਂ ਸਿਸਟਮ ਬਹੁਤ ਵਧੀਆ ਚੱਲਿਆ ਸੀ, ਪੰਜਾਬ ਵਿੱਚ ਵੀ ਪੂਰਾ ਇੰਨਾ ਦਾ ਰੁਝਾਨ ਸੀ, ਪਰ ਜਿੱਦਾਂ ਖੇਡ ਖਿਲਾਰ ਲਈ ਇਹਨਾਂ ਜੀ ਪਹਿਲਾਂ ਛੋਟੇਪੁਰ ਸਾਹਿਬ ਨੂੰ ਬਾਹਰ ਕੱਢਤਾ ਜੀ। ਹਾਂ ਇੱਦਾਂ ਇੱਕ ਇੱਕ ਕਰਕੇ ਇਹਨਾਂ ਨੇ ਮੇਨ ਜਿਹੜੇ ਬੰਦੇ ਸਾਰੇ ਉਹ ਬਾਹਰ ਕਰਤੇ। ਹੁਣ ਇਹ ਮੈਨੂੰ ਤਾਂ ਨਹੀਂ ਲੱਗਦਾ ਵੀ ਪੰਜਾਬ 'ਚ ਕੋਈ ਇਹਨਾਂ ਦਾ ਸਕੋਪ ਬਣ ਪਾਊਗਾ ਜੀ। ਥੈਂਕ ਯੂ, ਮਿਹਰਬਾਨੀ। ਸੋ ਦੇਖੋ ਡੈਂਟ ਤਾਂ ਪਾਰਟੀ ਨੂੰ ਪਿਆ, ਪਹਿਲਾਂ ਖਹਿਰਾ ਸਾਹਿਬ ਜਿਹੜੇ ਨੇ ਉਹ ਕਾਫੀ ਬੋਲਡ ਲੀਡਰ ਸੀਗੇ, ਪਰ ਭਾਵੇਂ ਹਰਪਾਲ ਚੀਮਾ ਕੋਸ਼ਿਸ਼ ਕਰ ਰਹੇ ਨੇ, ਭਗਵੰਤ ਮਾਨ ਕੋਸ਼ਿਸ਼ ਕਰ ਰਹੇ ਨੇ, ਪਰ ਕਈ ਫੰਡਿਆਂ 'ਤੇ ਜਿਹੜਾ ਹੈ ਨਾ ਉਹਨਾਂ ਦਾ ਰੁੱਖ ਸਪਸ਼ਟ ਨਹੀਂ ਹੋ ਰਿਹਾ। ਖਾਸ ਕਰਕੇ ਕੇਜਰੀਵਾਲ ਵੱਲੋਂ ਜਿਹੜੀ ਮਾਫ਼ੀ ਮੰਗ ਲਈ ਗਈ ਹੈ ਨਾ ਵਿਕਰਮ ਮਜੀਠਾ ਤੋਂ, ਉਹ ਇੱਕ ਬਹੁਤ ਵੱਡਾ ਡੈਂਟ ਸੀ ਜਿਸ ਨੂੰ ਪੰਜਾਬੀ ਬਰਦਾਸ਼ਤ ਨਹੀਂ ਕਰ ਰਹੇ। ਸੋ ਇਹ ਕਈ ਸਾਰੇ ਕਾਰਨ ਨੇ ਜਿਸ ਕਰਕੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਓਨੀ ਠੁੱਕ ਨਹੀਂ ਰਹੀ। ਪਾਰਟੀ ਜਦੋਂ ਪਰਿਵਾਰ ਵੰਡਦਾ ਤਾਂ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਇਹ ਗੱਲ ਮੰਨਣੀ ਪਵੇਗੀ। ਭਾਵੇਂ ਇੱਧਰ 7 MLA ਨੇ, ਬਾਕੀ MLAs ਨੇ ਆਪਣੇ ਪੱਤੇ ਨਹੀਂ ਖੇਡੇ, ਪਰ ਉਹ ਖਹਿਰੇ ਦੇ ਨਾਲ ਹੈ ਨੇ ਜਾਂ ਨਹੀਂ ਇਹ ਹੌਲੀ ਹੌਲੀ ਸਪਸ਼ਟ ਹੋਵੇਗਾ। ਤੁਸੀਂ ਆਨਰ ਹੋ ਸਰ। ਮੈਂ ਦੁਬਾਰਾ ਬੋਲ ਰਿਹਾ ਜੀ। ਜੀ ਸਵਾਗਤ ਟਵਾਣਾ ਸਾਹਿਬ। ਪਤਾ ਨਹੀਂ ਮੇਰੀ ਗੱਲ ਅੱਗੇ ਵੀ ਇੱਕ ਦਿਨ ਵਿੱਚੇ ਰਹਿ ਰਹੂਗੀ, ਅੱਜ ਵੀ ਕਿਤੇ ਗੁੰਮਸੁੰਮੀ ਹੋ ਗਈ। ਦਰਸ਼ਨ ਸਿੰਘ ਧਾਲੀਵਾਲ ਬੋਲ ਜੀ। ਧਾਲੀਵਾਲ ਸਾਹਿਬ ਪਲੀਜ਼ ਦੁਬਾਰਾ, ਕੋਈ ਨਹੀਂ ਪਤਾ ਨਹੀਂ ਮੇਰੀ ਗੱਲ ਕਿਉਂ ਨਹੀਂ ਸ਼ੁਰੂ ਹੁੰਦੀ ਜੀ। ਨਹੀਂ ਗੱਲ ਹੋਈ ਤੁਹਾਡੀ ਸਾਰੀ। ਹਾਂਜੀ ਹਾਂਜੀ ਸੁਣਿਆ ਤੇ ਮੇਰੀ ਗੱਲਬਾਤ ਨਹੀਂ ਸੀ ਹੋ ਰਹੀ ਜੀ ਜੀ। ਤੇ ਪਤਾ ਦੇਖੋ ਮੈਂ ਜੋ ਕਹਿਣਾ ਚਾਹੁੰਦਾ, ਮੈਂ ਇਹ ਪਤਾ ਨਹੀਂ ਇਹ ਗੱਲ ਮੇਰੀ ਸੁਣੀ ਗਈ ਸੀ ਕਿ ਨਹੀਂ, ਮੈਂ ਸਮਝਾਂ ਵੀ ਬੇਸ਼ੱਕ ਮੈਂ ਖਹਿਰਾ ਗਰੁੱਪ ਦਾ ਸਮਰਥਕ ਹੈਗਾ, ਪਰ ਇਹ ਆ ਕਿ ਜਿਹੜਾ ਖਹਿਰਾ ਸਾਹਿਬ ਦਾ ਸਿਆਸੀ ਕੱਦ ਓਡਾ ਵੱਡਾ ਨਹੀਂ ਹੈਗਾ ਜਿੱਡਾ ਪ੍ਰਕਾਸ਼ ਸਿੰਘ ਬਾਦਲ ਦਾ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਦਾ। ਇਹ ਹਲੇ ਇਸ ਵੇਲੇ ਜਿੱਤ ਸਕਣ ਦੀ ਹਾਲਤ 'ਚ ਨਹੀਂ ਹੈਗੇ ਜੀ। ਉਹ ਠੀਕ ਆ ਵੀ ਨੁਕਸਾਨ ਜ਼ਰੂਰ ਹੈ ਪਾਰਟੀ ਨੂੰ, ਦੂਜੀ ਆਮ ਆਦਮੀ ਪਾਰਟੀ ਤੋਂ ਵੱਧ ਵੋਟਾਂ ਲੈ ਜਾਣਗੇ। ਇਹਨਾਂ ਨੂੰ ਜਿਹੜੇ ਕੋਈ ਰਿਪਿਊਟਡ ਬੰਦੇ ਨੇ ਉਹ ਨਾਲ ਪੰਜਾਬ ਦੇ ਉਹ ਨਾਲ ਲੈਣੇ ਚਾਹੀਦੇ ਜੀ, ਫੀਲਡ ਦੇ ਜਿਹੜੇ ਹੈਗੇ ਆ ਜਿਹਨਾਂ ਦਾ ਕੋਈ ਨਾਮ ਤਾਂ ਭਲਾ ਕਾਮਯਾਬ ਹੋ ਸਕਣ। ਹਿੰਦੂ ਵੋਟ ਨੂੰ ਆਪਦੇ ਨਾਲ ਕਿਵੇਂ ਜੋੜਦੇ ਨੇ ਇਹ ਬੜਾ ਮਹੱਤਵਪੂਰਨ ਹੈ। ਥੈਂਕ ਯੂ ਧਾਲੀਵਾਲ ਸਾਹਿਬ, ਬਿਲਕੁਲ ਗੱਲ ਤੁਹਾਡੀ ਪਹਿਲਾਂ ਵੀ ਹੋਈ ਹੈ ਪਰ ਮੈਂ ਉੱਥੇ ਕਮੈਂਟ ਬਹੁਤਾ ਨਹੀਂ ਕੀਤਾ। ਦੇਖੋ ਉਹਨਾਂ ਬਾਦਲ ਸਾਹਿਬ ਜਾਂ ਕੈਪਟਨ ਸਾਹਿਬ ਦੇ ਨਾਲ ਆਪਾਂ ਜੋੜ ਕੇ ਨਹੀਂ ਵੇਖ ਸਕਦੇ, ਪਰ ਕੈਪਟਨ ਸਾਹਿਬ ਆਲਰੇਡੀ ਬਹੁਤ ਸੁਸਤ ਚੱਲ ਰਹੇ ਨੇ, ਕਾਂਗਰਸ ਦੇ ਵਿੱਚ ਆਪਣੀਆਂ ਕਈ ਸਮੱਸਿਆਵਾਂ ਨੇ। ਅਕਾਲੀ ਦਲ ਬਾਦਲ ਦੇ ਉੱਤੇ ਇਹ ਜਿਹੜਾ ਬੇਅਦਬੀ ਕਾਂਡ ਜਾਂ 10 ਸਾਲ ਦੀ ਕਾਰਜਕਾਲ ਜੋ ਉਹਨਾਂ ਨੇ ਹੰਢਾਇਆ ਉਹਦੀਆਂ ਕਮੀਆਂ ਪੇਸ਼ੀਆਂ ਉਹਨਾਂ ਦੇ ਲਈ ਮਾਰੂ ਸਾਬਤ ਹੋ ਰਹੀਆਂ ਨੇ। ਪਰ ਸੁਖਪਾਲ ਖਹਿਰਾ ਧੜਾ ਜੇ ਕੰਮ ਕਰਦਾ ਤਾਂ ਮੈਦਾਨ ਇਹਨਾਂ ਲਈ ਵੀ ਖਾਲੀ ਹੈ, ਖਾਸ ਕਰਕੇ 2019 'ਚ ਤਾਂ ਸ਼ਾਇਦ ਇਹ ਬਹੁਤਾ ਕੁਛ ਨਾ ਕਰ ਸਕਣ, ਪਰ 2022 ਤੱਕ ਇਹ ਜੇ ਇਕਜੁੱਟ ਰਹੇ
ਤਾਂ ਤੀਸਰੇ ਬਦਲ ਦੇ ਤੌਰ 'ਤੇ ਇਹ ਧਿਰ ਵੀ ਉੱਭਰ ਸਕਦੀ ਹੈ, ਕਿਉਂਕਿ ਖਹਿਰਾ ਜਿਸ ਤਰ੍ਹਾਂ ਫਿਗਰ ਅਤੇ ਫੈਕਟ ਨਾਲ ਕੰਮ ਕਰਦਾ, ਜ਼ਰੂਰੀ ਨਹੀਂ ਹੁੰਦਾ ਕਿ ਸੱਤਾ 'ਚ ਆ ਕੇ ਹੀ ਬੰਦਾ ਵਧੀਆ ਕੰਮ ਕਰਦਾ। ਜੇ ਚੌਕੀਦਾਰ ਚੰਗਾ ਤਾਂ ਘੱਟੋ ਘੱਟ ਚੋਰਾਂ ਨੂੰ ਵੀ ਥੋੜ੍ਹਾ ਫਿਰ ਸਬਰ ਸੰਤੋਖ ਨਾਲ ਹੀ ਕੰਮ ਕਰਨਾ ਪੈਂਦਾ। ਮੇਰਾ ਮਤਲਬ ਹੈ ਕਿ ਸੱਤਾਧਾਰੀ ਪਾਰਟੀ ਕੋਈ ਵੀ ਹੈ, ਅਗਰ ਆਪੋਜੀਸ਼ਨ ਤਕੜੀ ਹੋਵੇ ਤਾਂ ਸੱਤਾਧਾਰੀ ਵੀ ਨਾ ਸੱਤਾ ਦੇ ਗਰੂਰ 'ਚ ਨਹੀਂ ਆਉਂਦੇ। ਇਹ ਗੱਲ ਜ਼ਰੂਰੀ ਹੈ, ਇੱਕ ਪ੍ਰੈਸ਼ਰ ਜਿਹੜਾ ਹੈਗਾ ਬਣਿਆ ਰਹਿੰਦਾ ਸੱਤਾਧਾਰੀਆਂ 'ਤੇ ਵੀ। ਤੁਸੀਂ ਆਨਰ ਹੋ ਸਰ। ਹੈਲੋ ਜੀ, ਸਵਾਗਤ ਜੀ। ਮੈਂ ਸੁਲੱਖਣ ਸਿੱਖ ਬੋਲਦਾ ਜਲਾਲਾਬਾਦ ਜੀ। ਸਿੱਖੋ ਸਾਹਿਬ, ਬੇਨਤੀ ਹੈ ਵੀ ਜਿਹੜੀਆਂ ਪਾਰਟੀਆਂ ਦੋ ਚੱਲ ਰਹੀਆਂ, ਅਕਾਲੀ ਦਲ ਅਤੇ ਕਾਂਗਰਸ, ਇਹ ਦੋ ਪਾਰਟੀਆਂ ਬਹੁਤ ਆ ਪੰਜਾਬ 'ਚ, ਅਤੇ ਜਿੱਥੇ ਭਗਵੰਤ ਮਾਨ ਆ ਉੱਥੇ ਹੋਰ ਬੰਦੇ 'ਤੇ ਲੋੜ ਹੀ ਨਹੀਂ ਪੈਣੀਗੀ। ਇਹ ਇਕੱਲੇ ਖਿੱਚ ਕੇ ਰੇਹੜੀ ਪਾਸੇ ਕਰ ਦਿੰਦੇ ਆ, ਅਤੇ ਜਿਹੜੀਆਂ ਆਲਰੇਡੀ ਪਾਰਟੀਆਂ ਚੱਲ ਰਹੀਆਂ ਉਹਨਾਂ ਲੋਕ ਪਿਆਰ ਕਰਦੇ, ਉੱਧਰ ਹੀ ਰਹਿਣਗੇ, ਤਾਂ ਐਵੇਂ ਧੱਕਾਸ਼ਾਹੀ ਚੱਲਦਾ ਕੰਮ। ਜਿਹੜਾ ਸੁਪਾਲ ਕਹਿ ਰਿਹਾ ਉਹ ਠੀਕ ਹੈ ਬੰਦਾ, ਪਰ ਉਹਨੂੰ ਚੱਲਣ ਨਹੀਂ ਦਿੰਦੇ ਜੀ। ਥੈਂਕ ਯੂ। ਭਗਵੰਤ ਦੇ ਮੁੱਖ ਮੰਤਰੀ ਬਣਨ ਦੇ ਚੱਕਰ 'ਚ ਤਾਂ ਪਾਰਟੀ ਐਮ ਸੀ ਤੋਂ ਵੀ ਜਾਂਦੀ ਰਹੀ ਆ, ਇਹ ਤਾਂ ਗੱਲ ਸਪੱਸ਼ਟ ਹੈ ਕਿ ਜਿਸ ਤਰ੍ਹਾਂ ਉਹ ਹਰ ਇੱਕ ਦਾ ਵਿਰੋਧ ਕਰਦੇ ਰਹੇ ਨੇ, ਆਪਣੀ ਹੈਂਕੜ ਪਗਾਉਂਦੇ ਰਹੇ ਨੇ। ਕਦੇ ਫੂਲਕੇ ਨੇ ਰੈਲੀ ਕਰਨੀ ਸੀਗੀ, ਆ ਜਿਹੜਾ ਛਪਾਰ ਦਾ ਮੇਲਾ, ਅਤੇ ਭਗਵੰਤ ਮਾਨ 8 ਦਿਨ ਗੰਗਾਨਗਰ ਵਾਲੀ ਭੂਆ ਕੋਲ ਜਾ ਕੇ ਬਹਿ ਗਏ। ਮਤਲਬ ਹਰ ਜਗ੍ਹਾ ਉਹਨਾਂ ਦੀ ਜਿਹੜੀ ਬਚਕਾਨਾ ਆਦਤਾਂ ਪਾਰਟੀ ਨੂੰ ਮਹਿੰਗੀਆਂ ਪਈਆਂ ਨੇ, ਪੰਜਾਬ ਨੂੰ ਮਹਿੰਗੀਆਂ ਪਈਆਂ ਨੇ। ਭਗਵੰਤ ਨੂੰ ਤਾਂ ਚਲੋ ਪੈਨਸ਼ਨ ਲੱਗ ਜਾਣੀ ਆ, ਦੁਬਾਰਾ ਜਿੱਤਣ ਜੁੱਤਣ ਦੀ ਤਾਂ ਉਮੀਦ ਨਹੀਂ, ਜੇ ਜਿੱਤ ਵੀ ਜਾਂਦੇ ਨੇ ਕੋਈ ਬਹੁਤਾ ਫਰਕ ਨਹੀਂ ਪੈਣਾ, 5 ਕਰੋੜ ਰੁਪਈਆ ਦੇ ਸਕਦੇ ਨੇ ਉਹ। ਪਰ ਜਿਹੜਾ ਇੱਕ ਬਣਿਆ ਬਣਾਇਆ ਚਾਂਸ ਸੀ, ਉਹ ਸਰਕਾਰ ਇਹਨਾਂ ਨੇ ਨਾ ਥਾਲੀ 'ਚ ਪਰੋਸ ਕੇ ਕੈਪਟਨ ਸਾਹਿਬ ਨੂੰ ਦੇਤੀ ਹੈ 2017 'ਚ। ਜੇ ਇਕਜੁੱਟਤਾ ਰੱਖਦੇ, 6-6 ਮਹੀਨੇ ਲਈ ਐਮ ਸੀ ਐਮ ਬਣ ਜਾਂਦੇ ਤਾਂ ਬਿਹਤਰ ਹੁੰਦਾ। ਕਦੇ ਛੋਟੇ ਪਰ 'ਤੇ ਦੋਸ਼ ਲਾ ਕੇ ਪੈਸੇ ਖਾ ਗਿਆ, ਜੇ ਛੋਟੇ ਪਰ 'ਤੇ ਦੋਸ਼ ਲਾਏ ਨੇ, ਪਰ ਹੁਣ ਕਿਹੜੇ ਟਿੰਡੇ ਲੈਣ ਗਏ ਉਹਨਾਂ ਕੋਲ ਤੁਸੀਂ ਕਿ ਸਾਡੀ ਪਾਰਟੀ 'ਚ ਸ਼ਾਮਿਲ ਹੋ। ਕਦੇ ਹਰਪਾਲ ਸਿੰਘ ਚੀਮਾ ਜਾਂਦੇ ਨੇ, ਕਦੇ ਭਗਵੰਤ ਮਾਨ ਉਹਨਾਂ ਦੇ ਚੰਡੀਗੜ੍ਹ ਵਾਲੇ ਘਰ ਜਾਂਦੇ ਨੇ, ਤੁਸੀਂ ਉਹਨੂੰ ਦੋਸ਼ ਲਾ ਕੇ ਕੱਢਿਆ, ਅਤੇ ਫਿਰ ਉਹ ਦੋਸ਼ ਕਿੱਥੇ ਗਏ? ਹਰ ਦੂਜੇ 'ਤੇ ਦੋਸ਼ ਲਾ ਦੇਣਾ, ਫਲਾਣਾ ਪੈਸੇ ਖਾ ਗਿਆ, ਫਲਾਣਾ ਪੈਸੇ ਖਾ ਗਿਆ, ਕਦੇ ਪੱਤਰਕਾਰ ਘੇਰ ਲਏ, ਕਦੇ ਪੁਲਿਸ ਘੇਰ ਲਈ। ਸੋ ਆਪਣੀਆਂ ਕਮੀਆਂ ਪੇਸ਼ੀਆਂ ਨੇ ਇਹਨਾਂ ਜਿਹੜੀਆਂ, ਉਹ ਵੀ ਹੁਣ ਇੱਕ ਪੁਲ ਬਣਨਾ ਸੀਗਾ ਸੰਗਰੂਰ ਇਲਾਕੇ 'ਚ, ਉਹ ਬੰਦਾ ਨੀਲੀ ਪੱਗ ਵਾਲਾ ਕੋਈ ਸਰਦਾਰ ਸੀਗਾ, ਉਹਨੂੰ ਇੰਨਾ ਜਲੀਲ ਕੀਤਾ ਨਾ ਪੁਲ 'ਤੇ ਖੜਾ ਕੇ ਕਿ ਬੰਦਾ ਮਰ ਜੂ। ਫਿਰ ਉਹ ਪੁਲ ਬਣ ਗਿਆ ਹੁਣ ਕਿਤੇ? ਉਹ ਬੰਦਾ ਦੁਖੀ ਹੋਇਆ, ਜਲੀਲ ਹੋਇਆ, ਜਿਸ ਤਰ੍ਹਾਂ ਉਹਦੀ ਵੀਡੀਓ ਪਾਏਗੀ, ਉਹ ਜੋਬ ਛੱਡ ਕੇ ਚਲਿਆ ਗਿਆ ਉਹ। ਸੋ ਇਸ ਤਰ੍ਹਾਂ ਹਲਕਾਪਣ ਦਿਖਾਇਆ ਜਾਂਦਾ ਜਗ੍ਹਾ ਜਗ੍ਹਾ 'ਤੇ। ਆਪ ਜੇ ਦੇਖਿਆ ਜਾਵੇ ਤਾਂ ਅਜੇ ਵੀ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ, 4.5 ਸਾਲ ਹੋ ਗਏ ਨੇ ਐਮ ਪੀ ਬਣੇ ਨੂੰ, ਮਾਨ ਸਾਹਿਬ ਨੂੰ, ਉਹ ਅਸਥੀਆਂ ਨੂੰ ਅਜੇ ਵੀ ਯਾਦਗਾਰ ਨਹੀਂ ਬਣੀ। ਚੀਕਵੇਰਾ ਦੇ ਨਾਂ 'ਤੇ ਸੁਨਾਮ 'ਚ ਬੁੱਤ ਬਣਾਉਣ ਦੀ ਚੌਕ ਬਣਾਉਣ ਦੀ ਗੱਲ ਕਰਦੇ ਹੋ, ਪਹਿਲਿਆਂ ਨੇ ਤਾਂ ਇੰਨੇ ਸਾਲ ਨਹੀਂ ਕੀਤਾ। 1972 ਦੀਆਂ ਅਸਥੀਆਂ ਆਈਆਂ ਪਈਆਂ ਨੇ, ਉਹ ਇੱਕ ਕਲਸ਼ 'ਚ ਪਾ ਕੇ ਰੱਖੀਆਂ ਹੋਈਆਂ ਨੇ ਸੁਨਾਮ ਕਾਲਜ, ਜਿੱਥੇ ਭਗਵੰਤ ਮਾਨ ਪੜ੍ਹਦੇ ਰਹੇ ਨੇ 2 ਸਾਲ। ਉਹਨਾਂ ਦੇ ਬਾਰੇ ਤਾਂ ਯਾਦਗਾਰ ਬਣ ਨਹੀਂ ਸਕੀ 4.5 ਸਾਲ 'ਚ। ਤੁਸੀਂ ਆਨਰ ਹੋ ਸਰ। ਹੈਲੋ, ਹਾਂਜੀ ਭਾਅ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਭਾਅ ਜੀ, ਕੁਲਾਰ ਬੋਲਦਾ ਡਾਰੀਓ ਤੋਂ। ਭਾਅ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਛੋਟੀ ਜੀ। ਇਹਨਾਂ ਨੇ ਜੀ ਹਾਲੇ ਰਲ ਮਿਲ ਕੇ ਨਾ, ਜਿੰਨੇ ਸਿਆਸੀ ਲੀਡਰ ਆ, ਸਿਆਸੀ ਪਾਰਟੀਆਂ, ਇਹਨਾਂ ਨੇ ਹਾਲੇ ਪੰਜਾਬ ਦਾ ਹੋਰ ਨੁਕਸਾਨ ਕਰਨਾ ਜੀ। ਤੋਂ ਵੱਧੇ ਕੁਛ ਨਹੀਂ ਕਰ ਸਕਦੇ ਜੀ। ਓਕੇ ਓਕੇ ਬਾਏ, ਥੈਂਕ ਯੂ। ਦੇਖੋ, ਪਾਰਟੀ ਦੇ ਵਿੱਚ ਜੇ ਅਗਰ ਨਹੀਂ ਸੁਣੀ ਜਾਂਦੀ ਤਾਂ ਹਰ ਇੱਕ ਨੂੰ ਬਗਾਵਤ ਕਰਨ ਦਾ ਅਧਿਕਾਰ ਹੈ, ਉਹਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਇਹਦੇ ਨਾਲ ਪਾਰਟੀ 'ਤੇ ਪ੍ਰੈਸ਼ਰ ਬਣਦਾ ਹੈ, ਲੋਕ ਟੁੱਟਦੇ ਜੁੜਦੇ ਨੇ, ਇਸ ਕਰਕੇ ਜੇ ਸਿਰ ਝੁਕਾ ਕੇ ਪਾਰਟੀ ਚਲੀ ਜਾਣਾ ਤਾਂ ਉਹ ਵੀ ਤਾਨਾਸ਼ਾਹੀ ਵਾਲਾ ਰਵੱਈਆ। ਤੁਸੀਂ ਆਨਰ ਸਰ। ਥੈਂਕ ਯੂ। ਦੇਖੋ, ਪਾਰਟੀ ਦੇ ਵਿੱਚ ਜੇ ਨਹੀਂ ਸੁਣੀ ਜਾਂਦੀ। ਅਗਲੇ ਕਾਲਰ ਜੀ, ਹੈਲੋ, ਗੱਲ ਕਰੋ ਪਲੀਜ਼, ਫੋਨ ਟੀਵੀ ਨਾ ਸੁਣੋ ਜੀ। ਹੈਲੋ। ਹਾਂਜੀ ਹਾਂਜੀ ਭਾਅ ਜੀ, ਮੈਂ ਲੁਧਿਆਣੇ ਤੋਂ ਬੋਲਦਾ ਸੀ। ਹਾਂਜੀ, ਕੌਣ ਬੋਲ ਰਹੇ ਹੋ? ਹਰਵਿੰਦਰ ਗੱਲ ਕਰਦਾ ਸੀ ਜੀ। ਜੀ ਹਰਵਿੰਦਰ ਜੀ, ਸਵਾਗਤ ਹੈ ਤੁਹਾਡਾ। ਸਰ, ਮੈਂ ਤਾਂ ਇਹ ਚਾਹੁੰਦਾ ਜੀ ਪੰਜਾਬ ਦੇ ਪਿੱਛੋਂ ਸਾਰੀਆਂ ਸਿਆਸੀ ਪਾਰਟੀਆਂ ਖਤਮ ਹੀ ਕਰ ਦੇਣੀਆਂ ਚਾਹੀਦੀਆਂ ਨੇ। ਮਿਲਟਰੀ ਲੱਗੂਗੀ ਫਿਰ ਜੀ? ਨਹੀਂ ਸਰ, ਜਿੱਦਾਂ DC ਦੇ ਅੰਡਰ ਦੇ ਦੇਣ ਸਾਰੇ ਚਾਹੀਦੇ ਆ ਜੀ। ਨਾ ਤਾਂ ਪਿੰਡਾਂ ਵਿੱਚ ਲੜਾਈ ਝਗੜੇ ਹੋਣ, ਤੇ ਨਾ ਲੋਕਾਂ ਵਿੱਚ ਦੁਸ਼ਮਣੀਆਂ ਵਧਣ ਜੀ। ਫਿਰ ਡੀ ਸੀ ਕਿੰਨੇ ਕਰਪਟ ਨੇ, ਉਹਨਾਂ ਦਾ ਕੀ ਕਰਾਂਗੇ ਭਾਅ ਜੀ? ਇਹ ਵੀ ਗੱਲ ਤੁਹਾਡੀ ਹੈਗੀ ਹੈ। ਸੋ ਕਿਉਂਕਿ ਲੋਕਾਂ ਦਾ ਬਣਾਇਆ ਹੋਇਆ ਜਿਹੜਾ ਰਾਜ ਆ ਲੋਕਤੰਤਰ 'ਚ, ਉਹੀ ਸੂਟੇਬਲ ਹੈ। ਜੇ ਸਰਕਾਰਾਂ ਜਾਂ DC ਇਸ ਤਰ੍ਹਾਂ ਚਲਾਉਣ ਲੱਗੇ ਤਾਂ ਫਿਰ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ 'ਚ ਕਿੰਨੇ ਕਪੜੇ ਹੁੰਦੇ ਨੇ, ਉਹਨਾਂ ਨੂੰ ਕੌਣ ਰੋਕੇਗਾ? ਖੈਰ, ਕਈ ਸਾਰੇ ਕਮੈਂਟ ਆਏ ਨੇ, ਉਹਨਾਂ ਦਾ ਵੀ ਜ਼ਿਕਰ ਕਰਾਂਗੇ। ਇੰਦਰਜੀਤ ਸਿੰਘ ਓਰਪੁਰੀ ਕਹਿੰਦੇ, ਵੱਡੇ ਕੱਦ ਵਾਲੇ ਲੀਡਰਾਂ ਨੇ ਹੀ ਪੰਜਾਬ ਦਾ ਨੁਕਸਾਨ ਕੀਤਾ। ਤੁਸੀਂ ਆਨਰ ਹੋ ਸਰ।
अगले कॉलर का स्वागत है जी। सॉरी रवि घुमन कहिंदे जी फादर साहब आए हुए ने इन्हां दे मेलबॉर्न कहिंदे ट्रक च प्रोग्राम सुणदे ने बहुत बहुत धन्नवाद। तो अटवाल सूज साहब लिखते हैं कि भगवंत मान ने अगे भी तीन पार्टियां खत्म कर दित्तियां ने, यह गल रामू वाली नूं जाके पुछो, इसने आप पार्टी भी खत्म कर देनी है, चंगे बंदे सब पार्टियां दे विच बाहर करते इसने, तो पार्टी चाहे घर होवे चंगी सोच नाल ही चल सकते हैं, जे बंदा अपने घर नूं सही तरीके नाल नहीं चला सकता पंजाब दा भला कित्थे करूगा। बाकी सोच भाई आपो अपनी अटवाल सूच। तुसीं आ रहे हो सर जी, स्वागत जी। ओ मैं देखना कि पार्टी ओ कामयाब बनी जे कोई चार पैसे हैगे आ, ਇਹ ਤੇ ਪੈਸੇ ਤੋਂ ਬਗੈਰ ਤੇ ਕਾਮਯਾਬ ਹੋਣਾ ਹੀ ਬਹੁਤ ਔਖਾ। ਦੇਖੋ ਮਾੜੇ ਬੰਦੇ ਕੋਲ ਸਕੂਟਰੀ ਤੇਲ ਪਾਉਣ ਨੂੰ ਪੈਸੇ ਨੀ, ਕਾਰ ਚ ਤੇਲ ਪਾਉਣ ਨੂੰ ਪੈਸੇ ਨੀ, ਉਹ ਕਰੂਗਾ ਕੀ? ਖਹਿਰਾ ਸਾਹਿਬ ਕੋਲ ਨਾ ਤੇ ਇੰਨੀ ਮਸਲ ਮਨੀ ਪਾਵਰ ਹੈ ਇੰਨੀ, ਨਾ ਉਹਨਾਂ ਕੋਲ ਇੰਨਾ ਬੇਸ ਬਣਿਆ, ਉਹਦੇ ਰਵਾਇਤੀ ਪਾਰਟੀਆਂ ਜਿੱਤਣਗੀਆਂ ਗਾਂ, ਦੂਜਾ ਕੋਈ ਨੀ ਜਿੱਤ ਸਕਦਾ। ਮੇਰੀ ਉਮਰ 24 ਸਾਲ ਦੀ ਜਦੋਂ ਬਾਦਲ ਸਾਹਿਬ ਪਹਿਲੀ ਵਾਰ ਮੁੱਖ ਮੰਤਰੀ ਬਣੇ, ਪਰ ਕੋਈ ਹਰਾ ਥੋੜ੍ਹਾ ਸਕਿਆ, ਬੁਰੇ ਦਿਨ ਬੈੜੇ ਦਿਨ ਕਾਲੀਆਂ ਬੋਲੀਆਂ ਹਨੇਰੀਆਂ ਆਈਆਂ, ਉਹ ਫਿਰ ਬਣਦੇ ਹੀ ਰਹੇ ਆ। ਉਹਨਾਂ ਨੇ ਬਣਦੇ ਰਹਿਣਾ ਮੇਰੇ ਹਿਸਾਬ ਨਾਲ, ਆਪਣੀ ਸੀਟ ਵੀ ਖਤਰੇ 'ਚ ਆ। ਮੈਂ ਖੁਦ 2016 ਜਿਹਨਾਂ ਦੇ ਬਾਪ ਕੋਲੋਂ ਪੁੱਛਿਆ ਸੀ, ਮੈਂ ਕਿਹਾ ਤੁਹਾਡੇ ਕਿਸੇ ਘਰ ਮੈਨੂੰ ਮਿਲ ਤਾਂ ਦੋ ਘੰਟੇ ਗੱਲਾਂ ਕਰ, ਮੈਂ ਕਿਹਾ ਵੀ ਤੁਹਾਡਾ ਮੁੰਡਾ ਜਿੱਥੋਂ ਖਲੋਂਦਾ ਉੱਥੇ ਸਪਰੇਟਅਪ ਕਿਵੇਂ ਆਕਾਸ਼ ਦੀ? ਉਹ ਕਹਿੰਦਾ ਅੱਧੇ ਲਬਾਣੇ ਦੇ ਅੱਧੇ ਜੱਟ ਸਿੱਖ ਨੇ, ਅੱਧੋ ਅੱਧੀ, ਅਤੇ ਬਹੁਤ ਥੋੜ੍ਹਾ ਡਿਫਰੈਂਸ ਹੁੰਦਾ, ਕਦੀ ਲਬਾਣਾ ਬਣੂ ਕਦੀ ਸਾਡਾ ਮੁੰਡਾ ਬਣੂ, ਉਹਦੀ ਆਪਣੀ ਜ਼ਬਾਨੀ ਇਹਨਾਂ ਦੇ ਬਾਪ ਦੇ। ਉਹਦਾ ਇਹ ਕੰਪੀਟੀਸ਼ਨ ਬੜਾ ਸਵੀਰ ਹੁੰਦਾ ਉੱਥੇ ਉਹ ਹਲਕੇ ਦੇ ਵਿੱਚ। ਓਕੇ, ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਜੀ, ਧੰਨਵਾਦ। ਦੇਖੋ ਠੀਕ ਹੈ ਕਿ ਅੱਜ ਪੈਸੇ ਬਿਨਾਂ ਪਾਰਟੀਆਂ ਨਹੀਂ ਚੱਲਦੀਆਂ, ਪਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਪੋਰਟ ਕੀਤੀ ਹੈ, ਅਤੇ ਇਸ ਕਰਕੇ ਸੋਸ਼ਲ ਮੀਡੀਆ ਦਾ ਸਮਾਂ ਹੈ, ਬਹੁਤੇ ਪ੍ਰਚਾਰ ਦੀ ਵੀ ਜ਼ਰੂਰਤ ਨਹੀਂ ਹੈ। ਸੋ ਅੱਛਾ ਬਦਲ ਤਾਂ ਸਾਨੂੰ ਲੱਭਣਾ ਪੈਣਾ, ਇਹ ਨਹੀਂ ਕਿ ਰਵਾਇਤੀ ਪਾਰਟੀਆਂ ਹੀ ਪੈਸੇ ਨਾਲ ਚੱਲਦੀਆਂ ਨੇ, ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਪਾਰਟੀ, ਆਮ ਆਦਮੀ ਪਾਰਟੀ ਆਈ ਹੈ। ਦੇਖੋ ਆਮ ਆਦਮੀ ਪਾਰਟੀ ਦੇ ਆਉਣ ਨਾਲ ਸੁਧਾਰ ਕਿੰਨਾ ਹੋਇਆ, ਜਿਹੜੀਆਂ ਇੱਕ ਪਰਿਵਾਰ ਨੂੰ ਕਈ ਕਈ ਟਿਕਟਾਂ ਦਿੱਤੀਆਂ ਜਾਂਦੀਆਂ ਸੀ ਉਹ ਟਰੈਂਡ ਖਤਮ ਹੋਏ ਨੇ। ਦੂਸਰੇ ਜਿਹੜੇ ਲੀਡਰ ਨੇ ਉਹਨਾਂ ਨੇ ਆਪਣੇ ਕਈ ਸੁਧਾਰ ਕੀਤੇ ਨੇ। ਕੇਜਰੀਵਾਲ ਸਾਹਿਬ ਦੇ ਇਸ ਪਾਰਟੀ ਨੂੰ ਸ਼ੁਰੂ ਕਰਨ ਦੇ ਨਾਲ ਭਾਰਤ ਦੇ ਲੋਕਤੰਤਰ ਦੇ ਵਿੱਚ ਟਰੈਂਡ ਚੇਂਜ ਹੋਏ ਨੇ, ਇਹ ਗੱਲ ਮੰਨਣੀ ਪਵੇਗੀ। ਪਰਿਵਾਰਵਾਦ ਖਤਮ ਹੋਇਆ, ਪ੍ਰੈਸ਼ਰ ਬਣ ਰਿਹਾ, ਇਹਨਾਂ ਪਾਰਟੀਆਂ ਨੂੰ ਥੋੜ੍ਹੀ ਜਿਹੀ ਅਕਲ ਵੀ ਆਈ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ ਜਾਂ BJP ਸੀਗੀਆਂ, ਇਹਨਾਂ ਦੀ ਮਤਲਬ ਧਰਨ ਥੋੜ੍ਹੀ ਟਿਕਾਣੇ ਵੀ ਆਈ ਹੈ। ਇਸ ਕਰਕੇ ਉਮੀਦ ਰੱਖਣੀ ਚਾਹੀਦੀ ਹੈ ਕਿ ਪਾਰਟੀ ਕੋਈ ਵੀ ਸ਼ੁਰੂ ਕਰਦਾ, ਕੋਈ ਵੀ ਫਰੰਟ ਸ਼ੁਰੂ ਕਰਦਾ, ਉਹਨੂੰ ਵੇਖ ਲੈਣਾ ਚਾਹੀਦਾ ਕਿ ਕਰਦਾ ਕੀ ਹੈ। ਇਹ ਨਹੀਂ ਕਿ ਇਹਦਾ ਆਪਣਾ ਕੈਰੀਅਰ ਖਤਮ ਹੋ ਜੂ। ਬਹੁਤੇ ਲੋਕ ਹੁਣ ਸੁਖਪਾਲ ਖਹਿਰੇ ਦੇ ਕੈਰੀਅਰ ਦਾ ਹੀ ਫਿਕਰ ਕਰਦੇ ਨੇ ਕਿ ਕੁਛ ਨਹੀਂ ਬਣਨਾ। ਬੰਦਾ ਹਰੇ ਚਾਹੇ ਜਿੱਤੇ, ਉਹ ਗੱਲ ਵੱਖਰੀ ਹੈ। ਹੁਣ ਜਗਮੀਤ ਬਰਾੜ ਹੈ, ਬੀਰ ਦਵਿੰਦਰ ਸਿੰਘ ਨੇ ਜਿਹੜੇ ਬੈਸਟ ਪਾਰਲੀਮੈਂਟਰੀਅਨ ਰਹੇ ਨੇ, ਸੋ ਉਹ ਵੀ ਅਗਰ ਕਮਰ ਝੁਕਾ ਕੇ ਆਪਣੀ ਪਾਰਟੀ 'ਚ ਰਹਿੰਦੇ, ਆਪਣਾ ਟਾਈਮ ਕੱਟੀ ਜਾਂਦੇ, ਗੁਜ਼ਾਰਾ ਕਰੀ ਜਾਂਦੇ, ਪਰ ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਦੀ ਵਿਰੋਧ ਤਾਂ ਕੀਤੀ ਹੈ ਨਾ। ਤੁਸੀਂ ਆਨਰ ਹੋ ਸਰ, ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਵੀ ਪਾਪ ਹੈ, ਫਿਰ ਕਿਉਂ ਜ਼ੁਲਮ ਸਹਿਆ ਜਾਵੇ ਪਾਰਟੀਆਂ ਦਾ? ਤੁਸੀਂ ਆਨਰ ਹੋ ਸਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਟਵਾਣਾ ਸਾਹਿਬ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ, ਮੈਂ ਵੀਰ ਵੈਨਕੂਵਰ ਤੋਂ ਜੀ ਮੰਗਦਾ ਬੋਲਦਾ ਜੀ। ਸਵਾਗਤ ਬਾਈ ਜੀ ਤੁਹਾਡੇ ਪ੍ਰੋਗਰਾਮ ਦੇ ਵਿੱਚ। ਜਿਹੜੀਆਂ ਗੱਲਾਂ ਲੋਕਾਂ ਨੂੰ ਉਹ ਮਿਲਦੀਆਂ ਨੇ, ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਨੇ, ਪਰ ਜਿਹੜੇ ਆਪਣੇ ਲੀਡਰ ਨੇ ਇਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਤੀਜਾ ਬਦਲ ਖੜਾ ਹੋ ਸਕਦਾ ਜੀ ਜੇ ਖਹਿਰਾ ਸਾਹਿਬ ਥੋੜੇ ਜੇ ਸਿਆਣੇ ਹੋਣ ਤਾਂ, ਥੋੜੇ ਸਿਆਣੇ ਹੋ ਜਾਣ ਹੋਰ ਜੀ। ਤੀਜਾ ਬਦਲ ਨੂੰ ਬਣਨ ਨੂੰ ਬਹੁਤ ਵੱਡੀ ਗੱਲ ਨਹੀਂ ਹੈ, ਨੇੜੇ ਆ ਬਹੁਤ ਜੀ। ਥੈਂਕ ਯੂ ਜੀ। ਅਗਲੇ ਕਾਲਰ ਦਾ ਸਵਾਗਤ ਹੈ ਜੀ। ਹੈਲੋ, ਹੈਲੋ, ਸਵਾਗਤ ਜੀ। ਹਾਂਜੀ ਹਾਂਜੀ, ਸਵਾਗਤ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ। ਹਾਂ, ਮੈਂ ਅਵਤਾਰ ਸਿੰਘ ਬੋਲਦਾ ਜੀ। ਜੀ ਅਵਤਾਰ ਸਿੰਘ ਜੀ, ਤੁਹਾਡੇ ਕੋਲ ਬੋਲਦਾ ਕੰਧਵਾਜੇ ਤੋਂ ਜੀ। ਜੀ ਸਵਾਗਤ ਜੀ। ਹਾਂਜੀ, ਮੈਂ ਕਹਿੰਦਾ ਜੀ ਜੋ ਤੁਸੀਂ ਸੱਚ ਲੈ ਕੇ ਮੂਹਰੇ ਆ ਰਹੇ ਆ, ਕਿਤੇ ਕਬਰ ਸੱਭੀ ਵਾਂਗ ਕਿਤੇ ਆਪਣਾ ਚੈਨਲ ਮਦਦ ਕਰਾ ਲਿਓ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਜੀ। ਇਹ ਸੱਚਾਈ ਜਿਹੜੀ ਜੋੜੀ ਆ, ਨਹੀਂ ਨਹੀਂ, ਜਿਹੜਾ ਤੁਸੀਂ ਮਤਲਬ ਪ੍ਰੋਗਰਾਮ ਸ਼ੁਰੂ ਕੀਤਾ ਹੈ ਨਾ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਤੁਹਾਡੀ ਕੁਰਬਾਨੀ ਆ। ਮਿਹਰਬਾਨੀ ਜੀ, ਥੈਂਕ ਯੂ। ਦੇਖੋ ਕੁਰਬਾਨੀ ਵਾਲੀ ਤਾਂ ਇਹਦੇ 'ਚ ਕੋਈ ਗੱਲ ਨਹੀਂ ਜੀ, ਥੋੜ੍ਹੀ ਜਿਹੀ ਜ਼ਰੂਰਤ ਬੰਦੇ 'ਚ ਚਾਹੀਦੀ ਹੈ, ਅਤੇ ਇੱਦਾਂ ਦੀ ਕੋਈ ਗੱਲ ਨਹੀਂ। ਬਾਕੀ ਕਹਿਣ ਵਾਲੇ ਨੇ ਸੁਖਮਿੰਦਰ ਸਿੰਘ, ਸੁਖਮਿੰਦਰ ਸਿੰਘ ਭਾਈ ਘਨੱਈਆ ਜੀ ਦੀ ਫੋਟੋ ਲਾਈ ਹੈ ਅਤੇ ਕਮੈਂਟ ਬੜੇ ਸਿੰਘ ਸਾਹਿਬ
घेंट घेंट करते हैं, कद कहें पत्रकार विकाऊ, कद कहें चैनल विकाऊ। तुसी भाई घनैया की तस्वीर तो लाई है भाई साहब, थोड़ी जी सोच भी भाई घनैया वाली रख लो। तुहाडे कोल की प्रूफ है? जरूरत हैगी तो खरीद के विखा दिओ, जे कीमत लाउण दा हौसला है खरीद के विखा दिओ मैनू। एवें धूड़ च टट्टू नहीं भजाई दे, जे घट्टो घट भाई घनैया की फोटो लाई है ना, माड़ी जी शख्सीयत भी उन्हां वर्गी बनाउण की कोशिश करिया करो। जानते नहीं बुझते नहीं कमेंट पाई जाने विकाऊ पत्रकार जी फलां जी टमकां जी, हैगी जरूरत खरीद लो। खैर, सो इस करके थोड़ी जे असी कोई मॉडल अडोप्ट करते हैं ना, तो सोच भी वो वर्गी रखनी चाहिए है। खैर, अगले कॉलर का स्वागत है जी। दोस्तों इस दे नाल ही मैं परमिंदर सिंह टिवाणा आप सब दानिशवान दर्शकों तो इत्थे ही आ गया चाहूँगा। देखो पोलीटिकल पार्टी दे विच जो सिस्टम है सानू वेखना चाहिए, वाचना चाहिए कि कौन कित्थे स्टैंड करता है। सो अच्छी सियासत दे नाल ही समाज की भलाई हो सकती है। जे सियासत साफ होगी तो ही साडा ये संसार सोहना होगा, नहीं तो जिहड़ी माड़ी सियासत है उसने तुहाडे मुल्क नूं भावें कोई भी है नरक बना देना, उत्थे रब भी कुछ नहीं कर सकता। इस करके सियासत दे विच निगार नूं सुधार दे विच बदलन की उम्मीद रखनी चाहिए है। सो इन अल्फाजा दे नाल मैं परमिंदर सिंह टिवाणा आप सब दानिशवान दर्शकों तो इत्थे ही आ गया चाहूँगा। धन्यवाद, सत श्री अकाल। साडे चैनल पंजाबी दे ऑफिशियल यूट्यूब चैनल नूं सबसक्राइब करो अते नाल ही सब तो पहला वीडियो देखने लई बैल आइकॉन वाले बटन ते क्लिक करो।